ਚੱਲੋਗੇ ਤੇ ਤਕਰੀਰ ਸ਼ੁਰੂ ਕਰਾਂਗਾ, ਨਹੀਂ ਤੇ ਕੁਰਾਨ ਸੁਨਤ ਕਾਨਫਰੰਸ ਹੋ ਰਹੀ ਹੈ 19 ਮਾਰਚ ਬਰੋਜ, ਪਤਾ ਨਹੀਂ ਚਲੋ ਮੰਗਲ ਬੁੱਧ ਦੋ ਦਿਨ ਸੀ ਕੁਰਾਨ ਸੁਨਤ ਕਾਨਫਰੰਸ ਹੋ ਰਹੀ ਹੈ 19 ਮਾਰਚ ਨੂੰ ਚਾਹ ਪਿੱਪਲ ਵਾਲਾ ਖੂਹ ਉੱਥੇ ਬਹੁਤ ਅਜ਼ੀਮ ਸ਼ਾਨ ਕਾਨਫਰੰਸ ਹੋ ਰਹੀ ਹੈ। ਉੱਥੇ ਸ਼ੇਖੁਲ ਕੁਰਾਨ ਮੌਲਾਨਾ ਮੁਹੰਮਦ ਹੁਸੈਨ ਸਾਹਿਬ ਸ਼ੇਖੂਪੁਰੀ, ਮੌਲਾਨਾ ਨਈਮੁਰ ਰਹਿਮਾਨ ਅਜ਼ੀਜ਼ ਸਾਹਿਬ ਔਰ ਖਤੀਬ ਇਬਨ ਖਤੀਬ ਹਜ਼ਰਤ ਮੌਲਾਨਾ ਕਾਰੀ ਸੈਫੁੱਲਾ ਖਾਲਿਸ ਸਾਹਿਬ ਚਿਤਰੌੜਗੜੀ ਅਲ ਮਰੂਫ ਮੁਲਤਾਨੀ ਔਰ ਸ਼ੇਰੇ ਪਾਕਿਸਤਾਨ ਸ਼ੇਰੇ ਇਸਲਾਮ ਹਜ਼ਰਤ ਮੌਲਾਨਾ ਮਨਜ਼ੂਰ ਅਹਿਮਦ ਸਾਹਿਬ। ਮਾਸ਼ਾਅੱਲਾ ਜਮਾਤ ਦੇ ਬੜੇ ਅਜ਼ੀਮ ਤਿੰਨੋ ਹੀ ਖਤੀਬ ਨੇ। ਇੱਥੋਂ ਕਿੰਨਾ ਕੁ ਦੂਰ ਹੈ ਵੈਸੇ ਚਾਹ ਪਿੱਪਲ ਵਾਲਾ? 6-7 ਕਿੰਨਾ ਹੁੰਦਾ ਜੀ? 13 ਹੋ ਜਾਂਦਾ। ਮੈਂ ਦੁਆ ਕਰਨਾ ਸਾਰੇ ਆਮੀਨ ਕਿਹਾ ਜੇ ਅੱਲਾ ਮੌਲਾਨਾ ਬਿਨਯਾਮੀਨ ਸਾਹਿਬ ਨੂੰ ਮੱਕੇ ਮਦੀਨੇ ਲੈ ਜਾ। ਪਹੁੰਚ ਗਏ ਨੇ, ਉਮਰਾ ਪੈ ਕਰਦੇ ਨੇ, ਤੁਸੀਂ ਲੰਮੇ ਪੈ ਜਾਓ। ਅੱਲਾ ਮੌਲਾਨਾ ਬਿਨਯਾਮੀਨ ਸਾਹਿਬ ਨੂੰ ਉਮਰਾ ਕਰਾਏ, ਇੰਜ ਢਿੱਲੀ ਢਿੱਲੀ ਆਮੀਨ ਆਉਂਦੇ ਹੋ ਜਿਵੇਂ ਰਾਈ ਤੋਂ ਰਾਵੀ ਤੋਂ ਪਾਰ ਨਾ ਲੇਲੇ ਖੋਲੇ ਹੁੰਦੇ ਨੇ, ਤੁਸੀਂ ਆਉਂਦੇ ਫੜੇ ਜਾਣੇ ਨੇ ਫੜੇ ਜਾਣੇ ਨੇ ਫੜੇ ਜਾਣੇ ਨੇ ਅੱਲਾ ਮੌਲਾਨਾ ਬਿਨਯਾਮੀਨ ਸਾਹਿਬ ਨੂੰ ਮੱਕਾ ਮਦੀਨਾ ਵਖਾ। ਇਹਨਾਂ ਬੜੀ ਅੱਛੀ ਕਾਨਫਰੰਸ ਦਾ ਇਨਕਾਦ ਕੀਤਾ ਚਾਹ ਪਿੱਪਲ ਵਾਲੇ ਤੇ 19 ਮਾਰਚ ਨੂੰ ਦੋਸਤ ਅਹਬਾਬ 19 ਮਾਰਚ ਨੂੰ 19 ਮਾਰਚ ਚਾਹ ਪਿੱਪਲ ਵਾਲਾ ਖੂਹ ਸ਼ੇਰੇ ਪਾਕਿਸਤਾਨ ਮੌਲਾਨਾ ਮਨਜ਼ੂਰ ਅਹਿਮਦ ਸਾਹਿਬ ਔਰ ਖਤੀਬ ਇਬਨ ਖਤੀਬ ਹਜ਼ਰਤ ਮੌਲਾਨਾ ਕਾਰੀ ਸੈਫੁੱਲਾ ਖਾਲਿਦ ਮੁਲਤਾਨੀ ਸਾਹਿਬ ਔਰ ਇਸੇ ਤਰ੍ਹਾਂ ਬੜੇ ਅਜ਼ੀਮ ਖਤੀਬ ਖਤੀਬ ਪਾਕਿਸਤਾਨ ਹਜ਼ਰਤ ਮੌਲਾਨਾ ਸਾਹਿਬਜ਼ਾਦਾ ਨਈਮੁਰ ਰਹਿਮਾਨ ਅਜ਼ੀਜ਼ ਸ਼ੇਖੂਪੁਰੀ ਸਾਹਿਬ ਇਨਸ਼ਾਅੱਲਾ ਆਪਣੇ ਆਪਣੇ ਖਿਆਲਾਤ ਦਾ ਇਜ਼ਹਾਰ ਫਰਮਾਉਣਗੇ। ਇਨਸ਼ਾਅੱਲਾ 19 ਤਰੀਕ ਨੂੰ ਬੜੇ ਬੜੇ ਉੱਥੇ ਮੌਲਵੀ ਆਣਗੇ ਤੇ ਬੰਦੇ ਵੀ ਆਣਗੇ। ਕੀ ਖਿਆਲ ਹੈ? ਹੱਥ ਖੜੇ ਕਰੋ, ਸਾਰੇ ਹੱਥ ਖੜੇ ਕਰੋ, ਉੱਚੇ ਕਰੋ ਸਾਰਿਆਂ ਨੇ ਅਜੇ ਕੀਤੇ, ਸਾਰੇ ਹੱਥ ਖੜੇ ਕਰੋ। ਜਿਨ੍ਹਾਂ ਨੇ ਹੱਥ ਖੜੇ ਨਹੀਂ ਕੀਤੇ ਇਹਨਾਂ ਦੇ ਹੱਥ ਨਹੀਂ ਆਏ। ਮੈਂ ਤੁਹਾਨੂੰ ਕਹਾਂ ਨਾ, ਜਿਨ੍ਹਾਂ ਚੌਲ ਖਾਣੇ ਨੇ ਹੱਥ ਖੜੇ ਕਰੋ, ਤਾਂ ਦੋ ਦੋ ਹੱਥ ਕਰਨੇ। ਮੈਂ ਤੁਹਾਨੂੰ ਹੱਥ ਕਹਿੰਦਾ, ਮਸਜਿਦ ਚ ਬੈਠੇ ਹੋ ਡਰਾਮੇ ਕਰ ਰਹੇ, ਇੱਧਰ ਮੇਰੇ ਵੱਲ ਜਿੰਦਾਬਾਦ ਅੱਲਾ। ਆਹ ਜਿਹੜਾ ਮੇਰੇ ਚਾਚੇ ਨੇ ਹੱਥ ਖੜਾ ਕੀਤਾ ਹੈ ਨਾ, ਅੱਲਾ ਇਹਨੂੰ ਹਰ ਸਾਲ ਮੱਕਾ ਮਦੀਨਾ ਵਖਾ। ਤੇ ਜਿਨ੍ਹਾਂ ਨੇ ਹੁਣ ਤੱਕ ਹੱਥ ਨਹੀਂ ਨਾ ਖੜਾ ਕੀਤਾ, ਅੱਲਾ ਇਹਨਾਂ ਨੂੰ ਸਮੁੰਦਰੀ ਦੀ ਗੱਲਾਂ ਮੰਡੀ ਵਖਾ। ਉੱਚੀ ਹੱਥ ਖੜੇ ਕਰੋ ਮਾਸ਼ਾਅੱਲਾ, ਜਿੰਨਾ ਉੱਥੇ ਚਾਹ ਪਿੱਪਲ ਵਾਲੇ ਜਾਣਾ। ਪੱਕੀ ਗੱਲ ਹੈ, ਹੁਣ ਠੀਕ ਹੈ ਜੀ, ਹੁਣ ਖੁਸ਼ ਹੋ, ਇਹ ਵੇਖ ਲਓ ਇੰਨਿਆਂ ਨੇ ਵਾਅਦੇ ਕੀਤੇ ਨੇ, ਜੇ ਇਹਨਾਂ ਚੋਂ ਇੱਕ ਵੀ ਨਾ ਗਿਆ ਤੇ ਕਿਆਮਤ ਵਾਲੇ ਦਿਨ ਤੁਹਾਨੂੰ ਇਹਨਾਂ ਦੇ ਹਿੱਸੇ ਦੀਆਂ ਕੋਈ ਨੇਕੀਆਂ ਵੀ ਲੱਭ ਜਾਣੀਆਂ ਨੇ, ਤੇ ਇਨਸ਼ਾਅੱਲਾ ਹੁਣ ਜਾਣਾ ਜੇ ਜਾਓਗੇ ਉਹ ਬੋਲੋ ਮਾਸ਼ਾਅੱਲਾ। ਥੋੜੀਆਂ ਥੋੜੀਆਂ ਨਾ ਚਾਦਰਾਂ ਆਪਣੇ ਚਿਹਰਿਆਂ ਸ਼ਰੀਫਾਂ ਤੋਂ ਥੋੜੇ ਥੋੜੇ ਥੱਲੇ ਕਰੋ ਨਾ, ਮੈਂ ਵੇਖਾਂ ਤੁਹਾਡੇ ਪਿਆਰੇ ਪਿਆਰੇ ਚਿਹਰੇ ਤੇ ਤੁਹਾਡੇ ਚਿਹਰਿਆਂ ਦੀ ਜ਼ਿਆਰਤ ਹੋ ਜਾਏ। ਇੱਧਰ ਮੇਰੇ ਵੱਲ ਵੇਖੋ ਸਰ। ਵੈਸੇ ਤੁਹਾਨੂੰ ਇੱਕ ਗੱਲ ਦੱਸਾਂ, ਅੱਜ ਬੰਦੇ ਨੂੰ 5-7 ਮਿੰਟ ਨਾ ਇੱਕ ਜਗ੍ਹਾ ਤੇ ਨਹੀਂ ਬਹਿਣਾ ਚਾਹੀਦਾ। 5-7 ਮਿੰਟ ਬੰਦੇ ਨੂੰ ਸੁਸਤੀ ਪੈ ਜਾ, ਕਿਸੇ ਬੰਦੇ ਨੂੰ 1 ਘੰਟਾ ਇੱਕ ਜਗ੍ਹਾ ਤੇ ਨਹੀਂ ਬਹਿਣਾ ਚਾਹੀਦਾ, ਇਸ ਵਾਸਤੇ ਕਿ ਉਹਨੂੰ ਨੀਂਦ ਆਉਣ ਲੱਗ ਜਾਂਦੀ। 1 ਘੰਟਾ ਇੱਕ ਜਗ੍ਹਾ ਤੇ ਬੋਲੋ, ਸਮਝ ਨਹੀਂ ਲੱਗੀ ਕਿਸੇ ਬੰਦੇ ਨੂੰ 1 ਜਗ੍ਹਾ ਤੇ 1 ਘੰਟਾ ਨਹੀਂ ਬਹਿਣਾ ਚਾਹੀਦਾ, ਬੰਦੇ ਨੂੰ ਸੁਸਤੀ ਪੈ ਜਾ। ਤੇ ਕੀ ਖਿਆਲ ਹੈ? ਮੈਂ ਇਹ ਨਹੀਂ ਆਖਿਆ ਬਾਹਰ ਟੁਰ ਜਾਓ, ਮੈਂ ਤੁਹਾਨੂੰ ਕਹਿ ਰਿਹਾ ਬੰਦੇ ਨੂੰ 1 ਜਗ੍ਹਾ ਤੇ 1 ਘੰਟਾ ਬਹਿਣਾ ਤੇ ਲਾਗੇ ਹੋ ਜਾਓ, ਪਰ ਪਿੱਛੇ ਜਾਂਦੇ ਹੋ, ਲਾਗੇ ਲਾਗੇ ਹੋਵੋ ਨਾ ਮਾਸ਼ਾਅੱਲਾ, ਤੁਹਾਨੂੰ ਹਰਕਤ ਕਰੋ ਥੋੜੀ ਬਹੁਤੀ, ਤੁਹਾਡੇ ਕੋਲ ਸੁਸਤੀ ਲੱਥੇ, ਬਲਕਿ ਮੇਰੀ ਲੱਥੇ, ਠੀਕ ਹੈ, ਕਰੀਬ ਹੋਵੋ ਮੇਰੇ ਸਾਰੇ। ਅੱਛਾ ਅੱਛਾ, ਜਿਹੜਾ ਬੰਦਾ ਚਾਹੁੰਦਾ ਨਾ ਉਹਦੇ ਲਈ ਮੈਂ ਬਹੁਤੀਆਂ ਦੁਆਵਾਂ ਕਰਾਂ, ਉਹ ਜ਼ਰਾ ਆਪਣੀ ਜਗ੍ਹਾ ਤੋਂ ਨਾ ਥੋੜਾ ਥੋੜਾ ਮੇਰੇ ਵੱਲ ਨੂੰ ਹੋਵੇ, ਜਿਹੜਾ ਚਾਹੁੰਦਾ ਉਹਦੇ ਲਈ ਮੈਂ ਦੁਆਵਾਂ ਕਰਾਂ। ਤੇ ਜਿਹੜਾ ਜੁੱਤੀ ਜਾਤੀ ਚੁੱਕਣ ਆਇਆ ਨਾ ਉਹ ਗਵੇੜ ਲਾ ਲੈ, ਹਕਾਨੀ ਦੀ ਜੁੱਤੀ ਕਿੱਥੇ ਪਈ? ਕੀ ਹੁਣ ਠੀਕ ਹੋ? ਅਜੇ ਵੀ ਨੀ ਤੁਸੀਂ ਬੋਲਦੇ, ਮੈਂ ਤੁਹਾਡੇ ਲਈ ਦੁਆ ਦਾ ਕਹਿੰਦਾ, ਤੁਸੀਂ ਫਿਰ ਵੀ ਮੇਰੇ ਵੱਲ ਵਹਿੰਦੇ ਹੋ ਜਿਵੇਂ ਉਹ
ਉਹ ਇੱਕ ਦੂਜੇ ਵੱਲ ਵਹਿੰਦੇ ਨੇ ਸਕੇ ਭਰਾ ਸਕੇ ਭਰਾ ਮਾ ਕੋ ਐਸਾ ਵੀ ਕੋ ਬੰਦਾ ਹੈ ਜਿਹਨੇ ਹੁਣ ਤੱਕ ਅਜੇ ਹਰਕਤ ਨਾ ਕੀਤੀ ਹੋਈ? ਉਹ ਮੇਰਾ ਯਾਰ ਵੀ ਹਿਲਿਆ ਜੇ, ਇੱਧਰ ਮੇਰੇ ਵੱਲ ਵੇਖੋ, ਮੈਂ ਆਪਣੇ ਸਾਰੇ ਯਾਰਾਂ ਦਾ ਤਾਰਫ ਤੁਹਾਨੂੰ ਕਰਾਵਾਂਗਾ, ਇੱਧਰ ਮੇਰੇ ਵੱਲ ਵੇਖੋ। ਕਰੀਏ ਕੋ ਬਿਆਨ ਸ਼ੁਰੂ, ਬਿਆਨ ਸ਼ੁਰੂ। ਅਸਲ ਮੈਂ ਪਤਾ ਕਿਉਂ ਨਹੀਂ ਸਾ ਸ਼ੁਰੂ ਕਰ ਲਿਆ ਵੀ ਸ਼ੇਰੇ ਪਾਕਿਸਤਾਨ ਸਾਹਿਬ ਨਾਲ ਨਮਾਜ਼ ਪੜ੍ਹ ਲੈਣ, ਪੜ੍ਹ ਲੈਣ, ਤੇ ਨਮਾਜ਼ ਮੇਰੇ ਖਿਆਲ ਨਾਲ ਹੋ ਹੀ ਗਈ ਹੈ। ਮਾਸ਼ਾ ਅੱਲਾਹ, ਮਾਸ਼ਾ ਅੱਲਾਹ, ਇੱਥੇ ਆਣਾ, ਇੱਥੇ ਆਣਾ, ਅੱਲਾਹ ਪਾਕ ਰਹਿਮਤ ਫਰਮਾਏ। ਬਿਸਮਿਲ੍ਲਾ, ਬਿਸਮਿਲ੍ਲਾ। ਜ਼ਿਆਰਤਾਂ ਸ਼ੇਰੇ ਪਾਕਿਸਤਾਨ ਸਾਹਿਬ ਦੀਆਂ ਕਰੀ ਜਾਓ, ਕਰੀ ਜਾਓ, ਤੇ ਗੱਲਾਂ ਕਰੀ ਅਬੂ ਸੁਫਿਆਨ ਸਾਹਿਬ ਦੀਆਂ ਸੁਣੀ ਜਾ ਜੇ, ਤੇ ਦੁਆਵਾਂ ਤੂਰ ਸਾਹਿਬ ਕੋ ਕਰਾਈ ਜਾ ਜੇ, ਤੇ ਅਸੀਂ ਭਲਾ ਲੈ ਲੈ ਵੇਚਣਾ। ਅੱਲਾ ਸਾਰਿਆਂ ਤੇ ਰਾਜ਼ੀ ਹੋ ਜਾ, ਰਾਜ਼ੀ ਹੋ ਜਾ। ਉੱਚੀ ਆਖੋ, ਉੱਚੀ ਆਖੋ, ਅੱਲਾ ਜਿਹਨੇ ਦੁਨੀਆਂ ਤੋਂ ਟੁਰ ਗਏ ਨੇ ਸਾਰਿਆਂ ਨੂੰ ਮੁਆਫ਼ ਕਰ, ਮੁਆਫ਼ ਕਰ। ਅੱਲਾ ਜਿਹੜੇ ਜ਼ਿੰਦਾ ਨੇ ਇਹਨਾਂ ਨੂੰ ਵੀ ਮੁਆਫ਼ ਕਰ, ਵੀ ਮੁਆਫ਼ ਕਰ। ਮਾਲਕ ਸੋਹਣਿਆ ਇੰਜ ਦਾ ਬਣਾ ਦੇ ਜਿਹੜੇ ਤੈਨੂੰ ਪਸੰਦ ਆ ਜਾਈ, ਪਸੰਦ ਆ ਜਾਈ। ਅੱਲਾ ਸਾਰਿਆਂ ਨੂੰ ਨੇਕ ਬਣਾ, ਨੇਕ ਬਣਾ। نحمده ونصلي على رسوله الكريم اما بعد اعوذ بالله من الشيطان الرجيم بسم الله الرحمن الرحيم يا ايها الذين امنوا لا تلهكم اموالكم ولا اولادكم عن ذكر الله او كما قال الله تبارك وتعالى। ਕੋਈ ਸਾਥੀ ਆਪਸ ਚ ਬਾਤ ਨਾ ਕਰੇ, ਬੇਸੇ ਦੀ ਘਟਾਓ ਥੋੜੀ ਜਿਹੀ, ਅੱਲਾ ਤੁਹਾਨੂੰ ਬਰਕਤ ਦੇ। ਕੋਈ ਸਾਥੀ ਆਪਸ ਚ ਬਾਤ ਨਾ ਕਰੇ ਇਸ ਵਾਸਤੇ ਕਿ ਨਬੀ ਅਲੈਹਿ ਸਲਾਤੁ ਵਸਲਾਮ ਦੀ ਪਾਕੀਜ਼ਾ ਹਦੀਸ ਹੈ। ਨਬੀ ਅਲੈਹਿ ਸਲਾਮ ਫਰਮਾਉਂਦੇ ਨੇ ਮੁਸਾਫਿਰ ਬੰਦੇ ਦੀ ਅੱਲਾ ਦੁਆ ਨੂੰ ਰੱਦ ਨਹੀਂ ਕਰਦਾ। ਅਲਹਮਦੁਲਿਲਾ, ਮੈਂ ਵੀ ਮੁਸਾਫਿਰ ਹਾਂ, ਉਲਮਾ ਇਕਰਾਮ ਵੀ ਮੁਸਾਫਿਰ ਨੇ, ਤੇ ਤੁਸੀਂ ਵੀ ਸਫ਼ਰ ਕਰਕੇ ਇੱਥੇ ਆਏ ਹੋ, ਤੇ ਇੱਕ ਦੂਸਰੇ ਵਾਸਤੇ ਨਾ ਦੁਆਵਾਂ ਕਰਨੀਆਂ ਚਾਹੀਦੀਆਂ ਨੇ, ਨਾ ਕਿ ਦੁਆਵਾਂ ਦੇ ਬਦਲੇ ਬੰਦੇ ਦੀ ਜ਼ੁਬਾਨ ਚੋਂ ਕੋ ਹੋਰ ਜੁਮਲਾ ਨਿਕਲੇ। ਮੈਂ ਦੁਆ ਕਰਨਾ ਜਿੰਨੇ ਵੀ ਦੋਸਤ ਅਹਬਾਬ ਬਜ਼ੁਰਗ ਭਾਈ ਜਵਾਨ ਬੂੜੇ ਮਾਵਾਂ ਭੈਣਾਂ ਅੱਲਾ ਦੇ ਘਰ ਅੰਦਰ ਮੌਜੂਦ ਨੇ, ਮੇਰਾ ਸੋਹਣਾ ਮਾਲਿਕ ਕਦਮ ਕਦਮ ਤੇ ਸਾਡੇ ਦਰਜਾਤ ਬੁਲੰਦ ਫਰਮਾ, ਅੱਲਾ ਕਦਮ ਕਦਮ ਤੇ ਸਾਡੀਆਂ ਗਲਤੀਆਂ ਨੂੰ ਮੁਆਫ ਕਰ। ਪੂਰੀ ਤਵੱਜੋ ਮੇਰੇ ਵੱਲ ਕਰਿਆ ਜੇ, ਇਹ ਜਿਹੜੇ ਬੰਦੇ ਦੇ ਹੱਥ ਨੇ ਨਾ, ਸ਼ੇਰੇ ਪਾਕਿਸਤਾਨ ਸਾਹਿਬ ਕੋਲ ਦੁਆ ਵੀ ਕਰਵਾਵਾਂਗੇ ਇਨਸ਼ਾਅੱਲਾ, ਦੁਆਵਾਂ ਲਵਾਂਗੇ ਵੀ ਔਰ ਗੁਫ਼ਤਗੂ ਵੀ ਇਨਸ਼ਾਅੱਲਾ ਮਾਲਕ ਦੀ ਤੋਫੀਕ ਨਾਲ ਸੁਣਾਂਗੇ, ਔਰ ਮਾਲਕ ਅੱਛੀ ਗੁਫ਼ਤਗੂ ਕਰਵਾਏਗਾ ਜਿਹੜੀ ਸਾਡੇ ਵਾਸਤੇ ਨਜਾਤ ਦਾ ਜ਼ਰੀਆ ਔਰ ਸਬਬ ਵੀ ਬਣੇਗੀ ਇਨਸ਼ਾਅੱਲਾ। ਇਹ ਜਿਹੜੇ ਬੰਦੇ ਦੇ ਹੱਥ ਨੇ ਨਾ, ਇਹਨਾਂ ਹੱਥਾਂ ਤੇ ਬੰਦੇ ਨੂੰ ਮਾਣ ਬੜਾ ਹੁੰਦਾ, ਹੱਥਾਂ ਤੇ ਬੰਦੇ ਨੂੰ ਮਾਣ ਬੜਾ ਹੁੰਦਾ। ਕਈ ਪਿੰਡ ਦਾ ਚੂੰਕਿ ਮਾਹੌਲ ਹੈ, ਦਿਹਾਤ ਦਾ ਮਾਹੌਲ ਹੈ, ਤੇ ਕਈ ਜਵਾਨ ਇੰਜ ਦੇ ਹੁੰਦੇ ਨੇ, ਮੇਰੇ ਵੱਲ ਤਵੱਜੋ, ਕਈ ਜਵਾਨ ਇੰਜ ਦੇ ਹੁੰਦੇ ਨੇ ਜਿਹਨਾਂ ਨੂੰ ਆਪਣੇ ਹੱਥਾਂ ਤੇ ਇਤਨਾ ਮਾਣ ਹੁੰਦਾ ਹੈ, ਇਤਨਾ ਜਨਾਬ ਇਹਨਾਂ ਨੂੰ ਗੁਮੰਡ ਹੁੰਦੀ ਹੈ ਆਪਣੇ ਹੱਥਾਂ ਤੇ ਔਰ ਇਤਨੀ ਆਕੜ ਹੁੰਦੀ ਹੈ। ਆਂਦੇ ਨੇ ਜਨਾਬ ਮੇਰੇ ਹੱਥਾਂ ਦੀ ਕਿਆ ਬਾਤ ਹੈ, ਜੇ ਮੈਂ ਕਿਸੇ ਦਾ ਗੁੱਟ ਫੜ ਲਾਂ ਤੇ ਤੂਰ ਸਾਹਿਬ ਗੁੱਟ ਨਿਕਲ ਸਕਦਾ ਹੈ, ਪਰ ਛੋਟ ਬੋਲੋ ਬੋਲੋ ਛੋਟ ਛੋਟ ਇੰਨੀ ਬੰਦੇ ਨੂੰ ਆਪਣੇ ਹੱਥਾਂ ਦੇ ਉੱਤੇ ਗ੍ਰਿਫ ਪਕੜ ਔਰ ਹੱਥਾਂ ਤੇ ਮਾਣ ਬੜਾ ਹੁੰਦਾ। ਕਿਸੇ ਹੋਰ ਬੰਦੇ ਦੇ ਕਰੀਬ ਬੈਠੋ ਨਾ, ਉਹ ਕਹਿੰਦਾ ਜੀ ਮੇਰਾ ਫਲਾਣਾ ਦੋਸਤ ਹੈ, ਉਹ ਕਬੱਡੀ ਬੜੀ ਖੇਡਦਾ ਹੈ, ਤੇ ਉਹਦੇ ਜਿਸਮ ਤੇ ਉਸਨੂੰ ਇਤਨਾ ਮਾਣ ਹੈ ਕਿ ਉਹ ਕਿਸੇ ਮੈਦਾਨ ਅੰਦਰ ਵੀ ਚਲਾ ਜਾਏ ਨਾ, ਤੇ ਉਹ ਹੱਥ ਲਾ ਕੇ ਇੱਕ ਵਾਰੀ ਪਿੱਛੇ ਹਟ ਜਾਏ ਖਿਲਾੜੀ ਤੋਂ, ਤੇ ਫਿਰ ਕਾਬੂ ਨਹੀਂ ਆਉਂਦਾ ਕਿਉਂਕਿ ਉਹਨੂੰ ਆਪਣੇ ਜਿਸਮ ਤੇ ਮਾਣ ਬੜਾ ਹੈ। ਉਸ ਤੋਂ ਥੋੜਾ ਜਿਹਾ ਕੋਈ ਬੰਦਾ ਅੱਗੇ ਬੜੇ ਨਾ, ਤੇ ਆਂਦਾ ਜੀ ਮੇਰੇ ਅੰਦਰ ਇਤਨੀ ਤਾਕਤ ਹੈ ਕਿ ਪੂਰੇ ਗੜ ਫਤਿਹ ਸ਼ਾਹ ਦੇ ਅੰਦਰ ਕੋਈ ਬੰਦਾ ਐਸਾ ਨਹੀਂ ਜਿਹੜਾ ਮੇਰੇ ਨਾਲ ਕੁਸ਼ਤੀ ਕਰ ਸਕਦਾ ਹੋਏ, ਕਿਉਂਕਿ ਮੈਨੂੰ ਆਪਣੇ ਵਜੂਦ ਤੇ ਮਾਣ ਬੜਾ ਹੈ, ਮੈਨੂੰ ਆਪਣੇ ਜਿਸਮ ਤੇ ਮਾਣ ਬੜਾ ਹੈ। ਇਸ ਤੋਂ ਥੋੜਾ ਜਿਹਾ ਅੱਗੇ ਜਾਈਏ ਨਾ, ਤੇ ਬੰਦੇ ਕਈ ਇੰਜ ਦੇ ਵੀ ਹੈ ਨੇ ਜਿਹੜੇ ਬੜੇ ਪਿਆਰ ਨਾਲ ਕਹਿੰਦੇ ਨੇ ਜੀ ਮੈਨੂੰ ਆਪਣੇ ਭਾਈਆਂ ਤੇ ਬੜਾ ਮਾਣ ਹੈ, ਮੈਂ ਕੋਈ ਖਾਲੀ ਕੰਡ ਵਾਲਾ ਨਹੀਂ, ਮੇਰੇ 5-7-10 ਭਾਈ ਨੇ, ਜੇ ਮੇਰੇ ਨਾਲ ਕੋਈ ਗੱਲਬਾਤ ਊਂਚ ਨੀਚ ਕਿਸੇ ਨੇ ਕੀਤੀ ਨਾ, ਤੇ ਮੇਰੇ ਭਾਈ ਹੈ ਨੇ, ਮੈਨੂੰ ਆਪਣੇ ਭਾਈਆਂ ਤੇ ਮਾਣ ਬੜਾ ਹੈ। ਤੇ ਜਿਨ੍ਹਾਂ ਦੇ ਮਾਂ ਬਾਪ ਜ਼ਿੰਦਾ ਨੇ ਨਾ, ਉਹ ਵੀ ਚੌਕ ਅੰਦਰ ਖਲੋ ਕੇ ਆਉਂਦੇ ਨੇ, ਤੁਸੀਂ ਮੇਰੇ ਜਾਣਦੇ ਨਹੀਂ ਅੱਬੂ ਨੂੰ, ਮੇਰੇ ਬਾਪ ਦੀ ਅਜ਼ਮਤ ਐ ਵੇ, ਸ਼ਾਨ ਐ ਵੇ, ਮੇਰੇ ਅੱਬੂ ਦੀ ਜਨਾਬ ਮਾਸ਼ਰੇ ਅੰਦਰ ਇੱਜ਼ਤ ਤੇ ਵਕਾਰ ਇਹ ਹੈ
कि मेनू अपने अबू ते माण बड़ा है ते बंदा अपने रिश्तेदारां च बैठा होए ना ते आंदा जी मेनू अपनी अम्मी जी ते माण बड़ा है, मैं अपनी मां नू कोई गल कहां मेरी मां मेरी बात मोड़दी नहीं, मेनू अपनी अम्मी ते माण बड़ा है। इधर मेरे वाल तवज्जो करिया जे, जिस बंदे दा उस्ताद अच्छा होए, नेक होए, मुत्तकी होए, परहेजगार होए, तहज्जुद गुजार होए, इशराक पढ़न वाला होए, हज उमरे करन वाला होए, माल के कायनात ने तौफीक अता फरमाईए, कुरान मुकद्दस की तिलावत करने वाला होए, मालिक ने होर थोड़ी जी हिम्मत अता फरमाईए, कारी अबू सुफियान साहब रोजे रखन वाला होए, होर थोड़ी जी मालिक ने तौफीक अता फरमाईए, दिन रात अल्लाह का जिक्र करने वाला होए, होर थोड़ी जी मालिक ने तौफीक अता फरमाईए, दिन रात नबी अली सलाम दी पाक जात ते दरूद पढ़न वाला होए, ते बंदा बेशुमार उस्तादां दी मौजूदगी अंदर कहिंदा आंदा जी मैनूं अपने उस्ताद ते माण बड़ा है, मीं होए नेरी होए आंधी होए तूफान होए हालात जिवें दे वी होण, मेरे उस्ताद जीआं ने कदी तहज्जुद नहीं छड्डी, मेरे उस्ताद जीआं ने कदी किसे ते जुलम नहीं कीता, मैनूं अपने उस्तादां ते माण बड़ा है। ते जिस बंदे दे यार वेली चंगे होण ना, क्योंकि मैं जल्दी जल्दी गल मुकानी चाहना, इस वास्ते मैं तुहाडे तक एक पैगाम मुहब्बत पहुंचाना चाहना, जिस बंदे दे यार चंगे होण, वेली चंगे होण, ओ जनाब साहिवाल टुर जाए, समुंदरी टुर जाए, पाकिस्तान अंदर रहे, मुल्क चो बाहर चला जाए, ओ कदम कदम ते आंदा है जनाब मैं कोई माड़ा नहीं, मैं कोई कमजोर नहीं, मेरे यार बड़े चंगे, मैनू अपने यारां ते माण बड़ा है, मैनू अपने यारां नाल मुहब्बत बड़ी है। ओ गढ़ फतेह शाह दी इस रहमानिया मस्जिद अंदर नबी अली सलातो सलाम दे उम्मतियो, ओ जमा होण वाले हो प्यारे हो, मेरी दावत ते गौर करिया जे, कदी अपने हत्थां दी ताकत ते माण न करिया जे, कदी अपने वजूद दी ताकत ते माण न करिया जे, कदी अपने जनाब बाजूआं ते गुरूर तकबर न करिया जे, कदी अपने मां बाप ते भैन भाई ते संगी ते बेली ते यारां ते माण न करिया जे। एक वक्त आउण वाला है, जिहड़े हाथ इतने मजबूत ने, जिहड़े किसी चीज नूं पै जाण ते छुड़ाना मुश्किल हो जांदा है, इन्हां हत्थां अंदर सदा ताकत नहीं रहनी, ऐ जिहड़े तेरे वजूद अंदर ताकत बड़ी है, बड़ा माण लै के लगा फिरना है, अपनी जवानी ते माण न करिया कर, ये सदा जवानी नहीं हो रहनी, ऐ जिहड़े मां बाप दे बलबोते ते जनाब बरसरे बाजार लोगों नूं ललकारदा फिरना, ए मां बाप दी मुहब्बत हमेशा नहीं हो रहनी, ए मां बाप दा साया हमेशा सिरां ते कायम दायम नहीं रहना, एक वक्त आएगा मां बाप भी दुनिया तो टुर जाणगे, अज सहारे लभदा रहिंदा, मेरे इन्ने भाई ने ताकतवर बड़े ने, इन्हां भाइयां ते माण ना कर, ए भाई भी दुनिया तो जा सकदे ने, इन्हां तेनूं धोखा भी देणा, इन्हां तेनूं बेचना भी है मंडियां अंदर, इन्हां तेनूं चुक चुक के खूह अंदर भी सुटना है, इन्हां तेनू आप जेले भी पहुंचाना है, इन्हां तेनू जायदाद तो महरूम भी करना है, इन्हां तेरी इज्जत नू बरसरे बाजार पमाल करन दीयां कोशिशां भी करनियां ने, जिन्हां यारां ते मान करके लगा फिरना है, ए यार तेरे नाल सदा नहीं हो रहने, अज तेरे यार ने कल अगयार ने, अज प्यार करन वाले ने कल इन्हां नफरत भी करनी है, दुनिया की किसी चीज ते मान ना कर, आंदा जी मेरे को बैंक बैलेंस बहुत ज्यादा है, मेरे को दौलत बहुत ज्यादा है, मेरे को माल की फरावानी बड़ी है, मेरे को प्राप्ति बड़ी है, सदा पैसे ते माण एक मिनट भी ना कर, क्यों अज माल ते कल फकीरी है, अज सदारत बजारत है, कल जनाब तेनू कखा तो हौला भी होना पैना है, किसी चीज से मान न करिया कर, और मेरी दावत ते गौर कर, मेरी प्यार भरी दावत ते पैगाम मुहब्बत भरी जनाब इस दावत ते गौर कर, मान करना ही दुनिया की किसी शय ते ना करिया कर, जदों भी मान करना है प्यारिया मुहब्बत नाल और अकीदत नाल एक बात करा, जदों भी मान करना है रब दी रहमत ते करिया कर, रब सोने दे फजल ते करिया कर, ऐ कोई मान तरान नहीं, ऐ कोई जनाब दुनिया दी जाहो जलालत ते बादशाहत कुछ भी नहीं, केदे ते मान मेरी तूती बड़ी चल दी है, मेरी जनाब तकरीर लोग बड़े सुनते ने, मेरे जनाब आवाज बड़ी सुरीली है, मेनू कुरान बड़ा याद है, मेनू अहदीस बड़िया याद ने, कदी मान ना करी, मैं खतीबे पाकिस्तान अल्लाह की कसम कदी मान ना करी, मैं मुनाजरे इस्लाम कदी मान ना करी, मैं खतीबे अरबो अजम कदी मान ना करी, मैं फुला लीडर ते फुला कायदा कदी मान ना करी, मैं फुलावा ते मैं फुला
ਜਾਵਾਂ ਤੈਨੂੰ ਪਤਾ ਨਹੀਂ ਇਹ ਜ਼ਮੀਨ ਤੇ ਨੀਚੇ ਟੁਰ ਗਏ ਬੜੇ ਬੜੇ ਮਾਨ ਕਰਨ ਵਾਲੇ ਬੜੇ ਬੜੇ ਗਰੂਰ ਦੀਆਂ ਚਾਲਾਂ ਚੱਲਣ ਵਾਲੇ ਔਰ ਆ ਮੇਰੀ ਦਾਵਤ ਤੇ ਗੌਰ ਕਰ ਔਰ ਚਸ਼ਮੇ ਫਲਕ ਨੇ ਐਸੇ ਮਨਾਜ਼ਰ ਵੀ ਦੇਖੇ ਨੇ ਇਹ ਜਿਹੜੇ ਹੱਥਾਂ ਤੇ ਮਾਨ ਕਰਦਾ ਫਿਰਨਾ ਵਜੂਦ ਤੇ ਮਾਨ ਕਰਦਾ ਫਿਰਨਾ ਆਪਣੀ ਜਨਾਬ ਤਾਕਤ ਤੇ ਮਾਨ ਕਰਦਾ ਫਿਰਨਾ ਇੱਕ ਵਕਤ ਆਏਗਾ ਇਹ ਤੇਰੇ ਹੱਥ ਤੇਰੇ ਖਿਲਾਫ ਹੋਣਗੇ ਇੱਕ ਟਾਈਮ ਆਏਗਾ ਇਹ ਪੈਰ ਤੇਰੇ ਖਿਲਾਫ ਬੋਲਣਗੇ ਔਰ ਕੁਰਾਨ ਦੀ ਜ਼ੁਬਾਨੀ ਫਰਮਾਇਆ ਅਲ ਯੌਮ ਨਖਤਿਮੁ ਅਲਾ ਅਫਵਾਹਿਹਿਮ ਵਤਕਲਿਮੁਨਾ ਅਈਦੀਹਿਮ ਵਤਸ਼ਹਦੁ ਅਰਜੁਲੁਹੁਮ ਤਵਜੋ ਮੇਰੇ ਵੱਲ ਵਤਸ਼ਹਦੁ ਅਰਜੁਲੁਹੁਮ ਬਿਮਾ ਕਾਨੂ ਯਕਸਿਬੂਨ ਮਾਲਕ ਕਾਇਨਾਤ ਦਾ ਕੁਰਾਨ ਇਸ ਬਾਤ ਦਾ ਐਲਾਨ ਕਰ ਰਿਹਾ ਦੁਨੀਆ ਕਾਇਨਾਤ ਦੇ ਵਾਸੀਓ ਅੱਲਾ ਫਰਮਾਉਂਦੇ ਨੇ ਇੱਕ ਵਕਤ ਆਏਗਾ ਬੰਦੇ ਦੇ ਹੱਥ ਬੰਦੇ ਦੇ ਖਿਲਾਫ ਬੋਲਣਗੇ ਜਿੰਨਾ ਹੱਥਾਂ ਤੇ ਬੰਦਾ ਮਾਣ ਕਰਦਾ ਰਿਹਾ ਤੇ ਹੱਥ ਹੀ ਬੰਦੇ ਦੇ ਖਿਲਾਫ ਬੋਲ ਰਹੇ ਨੇ ਮੈਂ ਤੁਹਾਡੀ ਗੱਲ ਕਰਾਂ ਤੇ ਹੋ ਸਕਦਾ ਕਿਸੇ ਨੂੰ ਗੁੱਸਾ ਆ ਜਾਏ ਅੱਜ ਮੈਨੂੰ ਆਪਣੇ ਹੱਥਾਂ ਤੇ ਜੇ ਮਾਣ ਹੈ ਕਿਆਮਤ ਵਾਲੇ ਦਿਨ ਇਹ ਹੱਥ ਹੀ ਮੇਰੇ ਖਿਲਾਫ ਬੋਲਣਗੇ ਇਹ ਲੱਤਾਂ ਤੇ ਬੜਾ ਮਾਣ ਹੈ ਇਹ ਬਾਜ਼ੂਆਂ ਦੀ ਤਾਕਤ ਤੇ ਬੜਾ ਮਾਣ ਹੈ ਕਾਇਨਾਤ ਵਾਲੇ ਹੋ ਇੱਕ ਵਕਤ ਆਉਣ ਵਾਲੇ ਮਾਨ ਟੁੱਟ ਗਏ ਨੇ ਮਾਨ ਮਿੱਟੀ ਅੰਦਰ ਮਿਲ ਗਏ ਨੇ ਇਹਨਾਂ ਮਾਣਾ ਸ਼ਾਣਾ ਦੀ ਕੋਈ ਹਸੀਅਤ ਨਹੀਂ ਇਹਨਾਂ ਤਾਕਤਾਂ ਦੀ ਕੋਈ ਕਦਰੋ ਕੀਮਤ ਨਹੀਂ ਇਹ ਜਿਸਮ ਹੀ ਬੰਦੇ ਦੇ ਖਿਲਾਫ ਹੈ ਬੰਦੇ ਦੇ ਆਪਣੇ ਵੀ ਬੰਦੇ ਦੇ ਖਿਲਾਫ ਨੇ ਬਲਕਿ ਮੈਂ ਤੇ ਪਾਕ ਪੈਗੰਬਰ ਅਲੀ ਸਲਾਤੋ ਸਲਾਮ ਦਾ ਇੱਕ ਫਰਮਾਨ ਪੜ੍ਹਿਆ ਨਬੀ ਅਲੀ ਸਲਾਮ ਫਰਮਾਉਂਦੇ ਨੇ ਰੱਬ ਦੀ ਅਦਾਲਤ ਲੱਗੀ ਹੈ ਮੈਦਾਨ ਮਾਸ਼ਰ ਲੱਗੇ ਹੈ ਕਾਇਨਾਤ ਵਾਲੇ ਉਹ ਮਾਣ ਨਾ ਕਰਿਆ ਜੇ ਦੁਨੀਆਂ ਦੀ ਦੌਲਤ ਤੇ ਮਾਣ ਨਾ ਕਰਿਆ ਜੇ ਆਪਣੇ ਖਤੀਬਾਂ ਤੇ ਮਾਣ ਨਾ ਕਰਿਆ ਜੇ ਦੁਨੀਆਂ ਦੀ ਕਿਸੇ ਜਨਾਬ ਐਸ਼ ਤੇ ਬਹਾਰ ਤੇ ਨਬੀ ਅਲੀ ਸਲਾਮ ਫਰਮਾਉਂਦੇ ਨੇ ਰੱਬ ਦੀ ਅਦਾਲਤ ਲੱਗੀ ਹੈ ਤੇ ਆਲਮ ਕੀ ਹੈ ਯੌਮ ਯਕੂਮ ਰੂਹ ਵਲ ਮਲਾਇਕਾਤੁ ਸਫਾ ਲਾ ਯਤਕੱਲਮੂਨ ਇਲਾ ਮਨ ਅਦਿਨ ਲਹੁ ਰਹਿਮਾਨ ਵਕਾਲ ਸਵਾਬਾ ਮਾਲਕੇ ਕਾਇਨਾਤ ਦੀ ਅਦਾਲਤ ਲੱਗੀ ਏ ਪੂਰੀ ਤਵੱਜੋ ਮੇਰੇ ਵੱਲ ਕਰਿਆ ਜੇ ਮਾਲਕੇ ਕਾਇਨਾਤ ਫਰਮਾਉਂਦੇ ਨੇ ਕੋਈ ਨਹੀਂ ਬੋਲ ਸਕੇਗਾ ਇਹ ਜਿਹੜੀ ਜ਼ੁਬਾਨ ਚੱਲਦੀ ਆਪਣੇ ਭਾਈਆਂ ਦੇ ਖਿਲਾਫ ਅੱਜ ਜ਼ੁਬਾਨ ਬੰਦ ਏ ਇਹ ਜਿਹੜੀ ਜ਼ੁਬਾਨ ਚੱਲਦੀ ਏ ਜਮਾਤ ਦੇ ਉਲਾਮਾ ਦੇ ਖਿਲਾਫ ਅੱਜ ਜ਼ੁਬਾਨ ਬੰਦ ਏ ਤੇ ਜਿਹੜਿਆਂ ਮੌਲਵੀਆਂ ਦੀ ਜ਼ੁਬਾਨ ਬੋਲਦੀ ਏ ਮੁਸਲਮਾਨਾਂ ਦੇ ਖਿਲਾਫ ਅੱਜ ਜ਼ੁਬਾਨ ਬੰਦ ਏ ਵਜ਼ੀਰਾਂ ਮੁਸ਼ੀਰਾਂ ਦੀ ਜ਼ੁਬਾਨ ਬੰਦ ਏ ਪੀਰਾਂ ਦੀ ਜ਼ੁਬਾਨ ਬੰਦ ਏ ਵਡੇਰਿਆਂ ਦੀ ਜ਼ੁਬਾਨ ਬੰਦ ਹੋ ਚੁੱਕੀ ਹੈ ਸੈਯਦ ਜ਼ਾਦੇ ਵੀ ਖੜੇ ਨੇ ਤੇ ਸੈਯਦਾਂ ਦੀ ਔਲਾਦ ਵੀ ਖੜੀ ਹੈ ਸੈਯਦ ਆਪ ਵੀ ਖੜੇ ਨੇ ਇੱਥੇ ਜਨਾਬ ਸਾਰੀਆਂ ਕੌਮਾਂ ਕਬੀਲੇ ਬਰਾਦਰੀਆਂ ਦੇ ਲੋਕ ਖੜੇ ਨੇ ਆਦਮ ਅਲੈਹਿਸ ਸਲਾਮ ਦੀ ਸਾਰੀ ਔਲਾਦ ਖੜੀ ਹੈ ਤੇ ਕਿਸੇ ਅੰਦਰ ਤਾਕਤ ਨਹੀਂ ਬੋਲ ਸਕੇ ਜਿਸ ਜ਼ੁਬਾਨ ਤੇ ਮਾਣ ਬੜਾ ਕਰਨਾ ਅੱਜ ਬੋਲ ਨਹੀਂ ਸਕਦੀ ਜਿਹੜੀ ਜ਼ੁਬਾਨ ਤੇ ਮਾਣ ਬੜਾ ਅੱਜ ਕਲਾਮ ਨਹੀਂ ਕਰ ਸਕਦੀ ਜਿਹੜੀ ਜ਼ੁਬਾਨ ਤੇ ਮਾਣ ਬੜਾ ਆਂਦਾ ਜੀ ਜਿਸ ਮਜਲਿਸ ਅੰਦਰ ਮੈਂ ਟੁਰ ਜਾਵਾਂ ਮੇਰੇ ਅੱਗੇ ਖੰਘ ਦਾ ਕੋਈ ਨਹੀਂ ਤੇ ਤੇਰੀ ਖੰਘ ਵੀ ਉੱਥੇ ਨਹੀਂ ਆਏਗੀ ਤੇਰੀ ਜ਼ੁਬਾਨ ਚੋਂ ਕੋਈ ਜੁਮਲਾ ਵੀ ਨਹੀਂ ਨਿਕਲੇਗਾ ਨਾ ਮਾਣ ਕਰਿਆ ਕਰ ਮੇਰੇ ਪਾਕ ਪੈਗੰਬਰ ਅਲੀ ਸਲਾਮ ਫਰਮਾਉਂਦੇ ਨੇ ਇੱਕ ਬੰਦੇ ਦੀਆਂ ਨੇਕੀਆਂ ਤੋਲੀਆਂ ਜਾਣਗੀਆਂ ਇਸੇ ਬੰਦੇ ਦੇ ਗੁਨਾਹ ਵੀ ਤੋਲੇ ਜਾਣਗੇ ਗੜ ਫਤਿਹ ਸ਼ਾਹ ਦੇ ਬਾਸੀ ਹੋ ਇਸ ਮਸਜਿਦ ਅੰਦਰ ਆਉਣ ਵਾਲੇ ਹੋ ਪਿਆਰੇ ਹੋ ਮੇਰੀ ਦਾਵਤ ਤੇ ਗੌਰ ਕਰਿਆ ਜੇ ਇਹਦੇ ਗੁਨਾਹ ਤੋਲੇ ਗਏ ਨੇ ਇਹਦੀਆਂ ਨੇਕੀਆਂ ਦਾ ਵਜ਼ਨ ਕੀਤਾ ਗਿਆ ਹੈ ਨਬੀ ਪਾਕ ਅਲੈਹਿਸ ਸਲਾਮ ਫਰਮਾਉਂਦੇ ਨੇ ਗੁਨਾਹ ਵੀ ਓਨੇ ਹੀ ਨੇ ਨੇਕੀਆਂ ਵੀ ਓਨੀਆਂ ਹੀ ਨੇ ਬਿਲਕੁਲ ਬਰਾਬਰ ਹੋ ਗਈਆਂ ਨੇ ਤੇ ਇੱਕ ਨੇਕੀ ਘਟ ਗਈ ਹੈ ਜਦੋਂ ਪੂਰਾ ਨਾਪ ਤੋਲ ਕੀਤਾ ਗਿਆ ਇੱਕ ਨੇਕੀ ਦੀ ਕਮੀ ਆ ਗਈ ਹੈ ਨਬੀ ਅਲੈਹਿਸ ਸਲਾਮ ਫਰਮਾਉਂਦੇ ਨੇ ਮੇਰਾ ਅੱਲਾ ਕਵੇਗਾ ਬੰਦੇ ਆ ਜਾ ਜੇ ਇੱਕ ਨੇਕੀ ਲੱਭਦੀ ਉੱਤੇ ਲੈ ਕੇ ਆ ਜਾ ਅੱਜ ਕਿਹੜੇ ਪੈਸੇ ਤੇ ਮਾਣ ਕਰਕੇ ਬਹਿ ਗਿਆ ਇਹ ਸਭ ਬਣ ਕੇ ਬੈਠਾ ਮਸੀਤਾਂ ਉੱਜੜ ਗਈਆਂ ਮੌਲਵੀਆਂ ਦੇ ਜਲਸੇ ਰੱਖ ਕੇ ਤੇ ਤਾਨੇ ਦਿੰਦਾ ਰਹਿਣਾ 50 ਰੁਪਈਏ ਜਲਸੇ 'ਚ ਹਿੱਸਾ ਪਾ ਕੇ 500-500 ਗੱਲ ਕਰਨਾ ਮਾਲ ਤੇ ਇਹ ਨੇਕੀਆਂ ਨੇ ਇਹ ਤੇਰਾ ਮਾਣ ਤੇ ਇਹ ਤੇਰੀ ਚੁਦਰਾਹਟ ਹੈ ਨਬੀ ਅਲੈਹਿਸ ਸਲਾਮ ਫਰਮਾਉਂਦੇ ਨੇ ਅੱਲਾ ਕਹਿਣਗੇ ਜਾ ਇੱਕ ਨੇਕੀ ਖੁੱਟ ਗਈ ਹੈ ਇੱਕ ਨੇਕੀ ਥੁੜ ਗਈ ਹੈ ਜਾ ਜੇ ਨੇਕੀ ਮਿਲ ਜਾਏ ਤੇ ਤੈਨੂੰ ਮੈਂ ਜਹੰਨਮ ਕੋਲੋਂ ਬਚਾ ਕੇ ਜੰਨਤ ਦਾ ਦਾਖਲਾ ਦੇ ਛੜਾਂਗਾ ਨਬੀ ਅਲੈਹਿਸ ਸਲਾਮ ਫਰਮਾਉਂਦੇ ਨੇ ਬੰਦਾ ਟੁਰਿਆ ਅੱਲਾ ਦੀ ਕਸਮ ਮੇਰਾ ਦਿਲ ਕਰਦਾ ਮੇਰਾ ਦਿਲ ਡਰ
ਕਰਦਾ ਕਿਤੇ ਕਿਆਮਤ ਵਾਲੇ ਦਿਨ ਮੈਨੂੰ ਹੀ ਨਾ ਮੇਰਾ ਅੱਲਾ ਟੋਰ ਛੜੇ ਕਿਤੇ ਕਿਆਮਤ ਵਾਲੇ ਦਿਨ ਮੇਰੇ ਉਲਮਾ ਨੂੰ ਨਾ ਟੋਰ ਛੜੇ ਕਿਤੇ ਮੇਰੇ ਉਸਤਾਦਾਂ ਨੂੰ ਨਾ ਟੋਰ ਦੇਵੇ ਕਿਤੇ ਮੇਰੀ ਬੁੱਢੀ ਮਾਂ ਬਾਪ ਨੂੰ ਨਾ ਮੇਰਾ ਅੱਲਾ ਟੋਰ ਛੜੇ ਕਿ ਮੇਰੇ ਯਾਰ ਬੇਲੀਆਂ ਚੋਂ ਕੋਈ ਨਾ ਟੁਰ ਪਵੇ ਕਿ ਜਾ ਤੇਰੀ ਇੱਕ ਨੇਕੀ ਥੋੜਦੀ ਏ ਤੇ ਲੱਭ ਕੇ ਲੈ ਕੇ ਆ ਲੇਕਿਨ ਯਾਦ ਰੱਖਿਆ ਜੇ ਕਿਆਮਤ ਵਾਲੇ ਦਿਨ ਕਿਹਦੇ ਤੇ ਮਾਣ ਕਰਨਾ ਈ ਕਿਹੜੇ ਮਾਣ ਨੂੰ ਲੈ ਕੇ ਲਗਾ ਫਿਰਨਾ ਕਿਉਂ ਇੰਜ ਦੀਆਂ ਗੱਲਾਂ ਬਾਤਾਂ ਕਰਦਾ ਰਹਿਣਾ ਨਬੀ ਅਲੀ ਸਲਾਮ ਫਰਮਾਉਂਦੇ ਨੇ ਬੰਦਾ ਟੁਰੇਗਾ ਜੇ ਸਿੱਧਾ ਜਾਏਗਾ ਆਪਣੀ ਅੰਮੀ ਅੱਬੂ ਭੈਣ ਭਾਈ ਯਾਰ ਬੇਲੀਆਂ ਦੇ ਕੋਲ ਜਿਨ੍ਹਾਂ ਤੇ ਮਾਣ ਬੜਾ ਸਾਰਿਆਂ ਕੋਲ ਜਾ ਰਿਹਾ ਉਹਨਾਂ ਕੋਲ ਜਾਂਦਾ ਜਿਨ੍ਹਾਂ ਤੇ ਬੰਦੇ ਨੂੰ ਬੋਲੋ ਸਾਰੇ ਜਿਨ੍ਹਾਂ ਤੇ ਬੰਦੇ ਨੂੰ ਜਿਨ੍ਹਾਂ ਤੇ ਮਾਣ ਗਿਆ ਉਹਨਾਂ ਕੋਲ ਤੇ ਜਾ ਕੇ ਆਂਦਾ ਜਨਾਬ ਇੱਕ ਨੇਕੀ ਥੁੜ ਗਈ ਏ ਮਿਹਰਬਾਨੀ ਕਰੋ ਮੈਨੂੰ ਇੱਕ ਨੇਕੀ ਦੇ ਦਿਓ ਯਾਰ ਮੈਂ ਦੁਨੀਆ ਤੇ ਤੁਹਾਡੇ ਨਾਲ ਇੰਜ ਕਰਦਾ ਰਿਹਾ ਐ ਕਰਦਾ ਰਿਹਾ ਉਹ ਵੀ ਕਰਦਾ ਰਿਹਾ ਉਹ ਸਾਰਾ ਕੁਝ ਹੀ ਯਾਦ ਕਰਵਾਏਗਾ ਲੇਕਿਨ ਅੱਜ ਇੱਕ ਨੇਕੀ ਕੋਈ ਨਹੀਂ ਦੇ ਰਿਹਾ ਤੇ ਬਲਕਿ ਹਾਲਤ ਕਫੀਅਤ ਕੀ ਹੈ ਯੌਮਾ ਯਫਿਰੁਲ ਮਰਉ ਮਿਨ ਅਖੀਹਿ ਵਾ ਉਮੀਹਿ ਵਾ ਅਬੀਹਿ ਵਾ ਸਾਹਿਬਤੀਹਿ ਵਾ ਬਨੀ ਕੇ ਸਾਰੇ ਦੌੜਦੇ ਨੇ ਪੈ ਅੰਮੀ ਅੱਬੂ ਵੀ ਸਾਈਡਾਂ ਤੇ ਹੋਈ ਜਾ ਰਹੇ ਨੇ ਕਹਿੰਦੇ ਨੇ ਜਾ ਟੁਰ ਜਾ ਪਤਾ ਨਹੀਂ ਮੇਰੇ ਨਾਲ ਕੀ ਬਣੇਗਾ ਕੋਈ ਨਹੀਂ ਮਾਣ ਕਿਸੇ ਤੇ ਕੋਈ ਨਹੀਂ ਮਾਣ ਕਿਸੇ ਤੇ ਮੈਂ ਬਾਰ ਬਾਰ ਕਵਾਂਗਾ ਕੋਈ ਨਹੀਂ ਜੇ ਮਾਣ ਕਿਸੇ ਤੇ ਜੋ ਆਪਣੇ ਆਪ ਨਾਲ ਕੀਤਾ ਆਪੇ ਭੁਗਤਣਾ ਪਵੇਗਾ ਜੋ ਆਪਣੀ ਜਾਨ ਨਾਲ ਕੀਤਾ ਆਪੇ ਪਾਉਣਾ ਪਵੇਗਾ ਜੋ ਆਪਣੇ ਵਜੂਦ ਨਾਲ ਕਰਦਾ ਰਹਿਣਾ ਇਹ ਕਿਆਮਤ ਵਾਲੇ ਦਿਨ ਤੈਨੂੰ ਆਪਣੇ ਆਪ ਨਾਲ ਨਿਬੜਨਾ ਪਵੇਗਾ ਇਹ ਸਾਰਿਆਂ ਕੋਲ ਜਾ ਰਿਹਾ ਕੋਈ ਨੇ ਕੀ ਦੇਣ ਵਾਸਤੇ ਤਿਆਰ ਨਹੀਂ ਪਰ ਸਾਹਿਬਤੀ ਵਾ ਬਨੀ ਇਹਦੇ ਯਾਰ ਵੀ ਆ ਜਿਹਦੇ ਤੋਂ ਦੂਰ ਭੱਜ ਗਏ ਨੇ ਇਹਦੀ ਔਲਾਦ ਵੀ ਇਹਦੇ ਤੋਂ ਦੂਰ ਜਾ ਰਹੀ ਹੈ ਇਹਦੇ ਭੈਣ ਭਾਈ ਵੀ ਦੂਰ ਜਾ ਰਹੇ ਨੇ ਨਹੀਂ ਨੇਕੀ ਦੇ ਸਕਦੇ ਜਾ ਟੁਰ ਜਾ ਸਾਡੇ ਕੋਲ ਨੇਕੀ ਕੋਈ ਨਹੀਂ ਕਾਹਦਾ ਮਾਣ ਹੈ ਜਿਹੜਾ ਤੈਨੂੰ ਇੱਕ ਨੇਕੀ ਨਾ ਦੇ ਸਕੇ ਕਾਹਦਾ ਮਾਣ ਹੈ ਜਿਹੜਾ ਤੇਰਾ ਔਖੇ ਵੇਲੇ ਸਾਥੀ ਨਾ ਬਣ ਸਕੇ ਕਾਹਦਾ ਮਾਣ ਹੈ ਜਿਹੜਾ ਤੈਨੂੰ ਜਹੰਨਮ ਦੀ ਅੱਗ ਕੋਲੋਂ ਬਚਾਉਣ ਲਈ ਇੱਕ ਨੇਕੀ ਨਾ ਦੇ ਸਕੇ ਕਿਹਦੇ ਤੇ ਮਾਣ ਕਰਕੇ ਲਗਾ ਫਿਰਨਾ ਨਬੀ ਅਲੀ ਸਲਾਤੋ ਸਲਾਮ ਫਰਮਾਉਂਦੇ ਨੇ ਅੱਜ ਇਹ ਬੰਦਾ ਰੋ ਰਿਹਾ ਅੱਜ ਦੀਆਂ ਅੱਖਾਂ ਚੋਂ ਆਂਸੂ ਆ ਰਹੇ ਨੇ ਹੁਣ ਤੇ ਚੋਰੀ ਕਰ ਲੈਂਦੇ ਆ ਲੇਕਿਨ ਰੋਣ ਨਹੀਂ ਆਉਂਦਾ ਹੁਣ ਤੇ ਚੁਗਲੀ ਕਰ ਲੈਂਦੇ ਆ ਰੋਣ ਨਹੀਂ ਆਉਂਦਾ ਹੁਣ ਤੇ ਮੁਸਲਮਾਨ ਦੀ ਇੱਜ਼ਤ ਪਮਾਲ ਕਰ ਲੈਂਦੇ ਆ ਰੋਣ ਨਹੀਂ ਆਉਂਦਾ ਹੁਣ ਤੇ ਮਾਂ ਬਾਪ ਵੀ ਫੌਤ ਹੋ ਜਾਏ ਤੇ ਅੱਖਾਂ ਚੋਂ ਆਂਸੂ ਕਈਆਂ ਦੇ ਨਹੀਂ ਆਉਂਦੇ ਉੱਤੇ ਜਨਾਬ ਅੱਖਾਂ ਨਾਲ ਅਜ਼ਾਬ ਵੇਖ ਵੀ ਲਈਏ ਤੇ ਅੱਖਾਂ ਚੋਂ ਪਾਣੀ ਨਹੀਂ ਆਉਂਦਾ ਲੇਕਿਨ ਉਧਰ ਕੈਫੀਅਤ ਕੀ ਹੈ ਅੱਜ ਜਹੰਨਮ ਨੂੰ ਸਾਹਮਣੇ ਵੇਂਦਾ ਵਾ ਜੀ ਯੌਮਾ ਇਦਿਮ ਬਿਜਹੰਨਮ ਯੌਮਾ ਇਦਿਮ ਯਤਜ਼ਕਰੁਲ ਇਨਸਾਨ ਵਾ ਅੰਨਾ ਲਹੁ ਜ਼ਿਕਰਾ ਅੱਜ ਜਹੰਨਮ ਨੂੰ ਸਾਹਮਣੇ ਵੇਂਦਾ ਤੇ ਰੋਈ ਜਾ ਰਿਹਾ ਅੱਜ ਜਹੰਨਮ ਨੂੰ ਸਾਹਮਣੇ ਵੇਂਦਾ ਤੇ ਚੀਖੀ ਜਾ ਰਿਹਾ ਅੱਜ ਜਹੰਨਮ ਨੂੰ ਸਾਹਮਣੇ ਵੇਂਦਾ ਤੇ ਭਿਲਕੀ ਜਾਂਦਾ ਅੱਜ ਜਹੰਨਮ ਨੂੰ ਫੜਕਾ ਮਾਰਦਿਆਂ ਵੇਂਦਾ ਕਿ ਅੱਜ ਦੀਆਂ ਅੱਖਾਂ ਚੋਂ ਆਂਸੂਆਂ ਦੀਆਂ ਛੜੀਆਂ ਲੱਗੀਆਂ ਨੇ ਇਹਨੂੰ ਕੋਈ ਨੇਕੀ ਦੇਣ ਵਾਸਤੇ ਤਿਆਰ ਨਹੀਂ ਇਹ ਟੁਰਦਿਆਂ ਟੁਰਦਿਆਂ ਇੱਕ ਬੰਦੇ ਦੇ ਕਰੀਬ ਤੋਂ ਗੁਜ਼ਰਿਆ ਉਹ ਆਂਦਾ ਯਾਰ ਕਿੱਧਰ ਜਾ ਰਿਹਾ ਤੇ ਕਿਉਂ ਰੋਂਦਾ ਫਿਰ ਰਿਹਾ ਆਂਦਾ ਯਾਰ ਮੇਰੀ ਇੱਕ ਨੇਕੀ ਥੋੜ ਗਈ ਏ ਤੇ ਮੈਨੂੰ ਅੱਜ ਕੋਈ ਨੇਕੀ ਦੇਣ ਵਾਸਤੇ ਤਿਆਰ ਹੈ ਹੀ ਬੰਦੇ ਆ ਤੇਰਾ ਮੇਰਾ ਮਾਹਣ ਲੈ ਕੇ ਲਗਾ ਫਿਰ ਕੀ ਕਰੇਗਾ ਆਕੜ ਕੇ ਚੱਲਦਾ ਮੈਨੂੰ ਮਾਣ ਬੜਾ ਕੁਝ ਵੀ ਨਹੀਂ ਉਹ ਕਹੇਗਾ ਫੇਰ ਮੈਨੂੰ ਅੱਲਾ ਨੇ ਆਖਿਆ ਜੇ ਇੱਕ ਨੇਕੀ ਲੈ ਆਵੇ ਤੇ ਤੈਨੂੰ ਜੰਨਤ ਉਹ ਕਹੇਗਾ ਯਾਰ ਤੇਰੀ ਤੇ ਇੱਕ ਥੋੜਦੀ ਏ ਮੇਰੇ ਕੋਲ ਤੇ ਹੈ ਹੀ ਇੱਕ ਮੇਰੇ ਕੋਲ ਤੇ ਨੇਕੀ ਹੈ ਹੀ ਕੋਈ ਨਹੀਂ ਕਹਿ ਵੀ ਤੇ ਬੰਦਾ ਹੀ ਹੈ ਨਾ ਜਿਹਦੇ ਕੋਲ ਹੈ ਹੀ ਇੱਕ ਉਹ ਕਹੇਗਾ ਯਾਰ ਮੇਰੇ ਕੋਲ ਇੱਕੋ ਹੀ ਨੇਕੀ ਏ ਮੈਂ ਤੈਨੂੰ ਦੇ ਦੇਣਾ ਤੇ ਤੂੰ ਤੇ ਜੰਨਤ ਟੁਰ ਜਾ ਮੈਂ ਤੇ ਜਾਣਾ ਹੀ ਉੱਥੇ ਹੀ ਏ ਮੈਨੂੰ ਤੇ ਦਿਸਦਾ ਮੇਰੇ ਕੋਲ ਤੇ ਹੋਰ ਨੇਕੀ ਕੋਈ ਨਹੀਂ ਉਹ ਯਾਰ ਮਾਣ ਕਰਨਾ ਹੀ ਤੇ ਮੈਂ ਫਿਰ ਅਰਜ਼ ਕਰਾਂਗਾ ਰੱਬ ਦੀ ਰਹਿਮਤ ਤੇ ਮਾਣ ਕਰਿਆ ਕਰ ਮਾਣ ਕਰਨਾ ਹੀ ਤੇ ਰੱਬ ਦੇ ਫਜ਼ਲ ਤੇ ਮਾਣ ਕਰਿਆ ਕਰ ਇਹਨੇ ਨੇਕੀ ਦਿੱਤੀ ਆਪਣੇ ਯਾਰ ਨੂੰ ਤੇ ਜਾਣਦਾ
ਦਾ ਪਹਿਲੇ ਕੋਈ ਨਹੀਂ, ਪਹਿਚਾਣ ਦਾ ਕੋਈ ਨਹੀਂ, ਇਹਨੇ ਨੇਕੀ ਦੇ ਦਿੱਤੀ ਹੈ ਆਪਣੇ ਮਾਲਕ ਦੇ ਅਦਾਲਤ ਦੇ ਅੰਦਰ, ਬੰਦਾ ਛੁੱਟ ਜਾਏ ਤੇ ਨੇਕੀ ਕਰ ਛੜੀ ਹੈ। ਮੇਰੇ ਪਾਕ ਪੈਗੰਬਰ ਅਲੀ ਸਲਾਮ ਫਰਮਾਉਂਦੇ ਨੇ ਨੇਕੀ ਲੈ ਕੇ ਆਇਆ ਤੇ ਆ ਕੇ ਹੱਸਦਾ ਮੁਸਕਰਾਉਂਦਾ ਆ ਰਿਹਾ, ਪਹਿਲੇ ਰੋਂਦਾ ਫਿਰਦਾ ਸੀ ਹੁਣ ਹੱਸਦਾ ਫਿਰ ਰਿਹਾ। ਤੇ ਅੱਲਾ ਆਂਦੇ ਨੇ ਖੈਰੀਏ ਵਜ੍ਹਾ ਕਿਉਂ ਕਿਵੇਂ ਕੀ ਕਰ ਰਿਹਾ, ਹੱਸਦਾ ਮੁਸਕਰਾਉਂਦਾ ਆ ਰਿਹਾ। ਕਹਿਗਾ ਯਾ ਅੱਲਾ ਤੁਸੀਂ ਆਖਿਆ ਸੀ ਨੇਕੀ ਲੈ ਕੇ ਆ, ਮੈਨੂੰ ਨੇਕੀ ਲੱਭ ਗਈ ਹੈ। ਨਬੀ ਪਾਕ ਅਲੀ ਸਲਾਮ ਫਰਮਾਉਂਦੇ ਨੇ ਅੱਲਾ ਕਹਿਣਗੇ ਕਿੰਨੇ ਤੈਨੂੰ ਨੇਕੀ ਦਿੱਤੀ ਹੈ, ਯਾ ਅੱਲਾ ਫੁਲਾਂ ਬਿਨ ਫੁਲਾਂ ਨੇ ਨੇਕੀ ਦਿੱਤੀ ਹੈ। ਮੇਰੇ ਮਾਂ ਨਬੀ ਅਲੀ ਸਲਾਮ ਫਰਮਾਉਂਦੇ ਨੇ ਅੱਲਾ ਕਹਿਣਗੇ ਉਹਨੂੰ ਵੀ ਭੁਲਾ ਕੇ ਲੈ ਕੇ ਆ, ਮਾਲਕ ਆਪਣੇ ਸਾਹਮਣੇ ਖੜਿਆ ਕਰ ਲੈਣਗੇ। ਯਾਰ ਇੱਥੇ ਬੰਦਾ ਸਮੁੰਦਰੀ ਦੀ ਅਦਾਲਤ ਅੰਦਰ ਖੜਾ ਹੋਏ, ਜੱਜ ਸਾਹਮਣੇ ਜਵਾਬ ਦੇਣਾ ਮੁਸ਼ਕਲ ਹੋ ਜਾਂਦਾ ਹੈ, ਜਿਹੜਾ ਜੱਜ ਆਪ ਵੀ ਗੁਨਾਹਗਾਰ ਹੈ, ਜਿਹੜਾ ਜੱਜ ਆਪ ਵੀ ਖਤਾਕਾਰ ਹੈ, ਜਿਹੜਾ ਜੱਜ ਆਪ ਵੀ ਗਲਤੀ ਦਾ ਪੁੱਤਲ ਹੈ, ਜਿਹੜੇ ਜੱਜ ਕੋਲੋਂ ਹੋ ਸਕਦਾ ਇਹਨੂੰ ਸੁਭਾਨਾ ਕੱਲਾ ਵੀ ਸਹੀ ਨਾ ਆਉਂਦੀ ਹੋਏ, ਹੋ ਸਕਦਾ ਇਹਨੂੰ ਨਾਜ਼ਰਾ ਕੁਰਾਨ ਵੀ ਸਹੀ ਨਾ ਆਉਂਦਾ ਹੋਏ, ਬੰਦਾ ਦੁਨੀਆ ਦੇ ਆਰਜ਼ੀ ਜੱਜ ਦੇ ਸਾਹਮਣੇ ਇਹਦੀ ਬਾਤ ਦਾ ਜਵਾਬ ਦੇਣ ਤੋਂ ਕੰਬਦਾ ਹੈ, ਉਹ ਤੇ ਸਾਰੀ ਕਾਇਨਾਤ ਦਾ ਸ਼ਹਿਨਸ਼ਾਹ ਹੈ, ਉਹਦੇ ਸਾਰੀ ਕਾਇਨਾਤ ਦਾ ਅਲਾ ਕੁੱਲੀ ਸ਼ੈਇਨ ਕਦੀਰ ਹੈ, ਉਹਦੇ ਸਾਹਮਣੇ ਬੰਦਾ ਕਿਵੇਂ ਜਵਾਬ ਦੇ ਸਕਦਾ ਹੈ। ਮੈਂ ਦੁਆ ਕਰਨਾ ਆਮੀਨ ਕਿ ਆ ਜੇ ਯਾ ਅੱਲਾ, ਅਸੀਂ ਹਿਸਾਬ ਦੇਣ ਜੋਗੇ ਵੀ ਨਹੀਂ ਤੇ ਅੱਲਾ ਜਵਾਬ ਦੇਣ ਜੋਗੇ ਵੀ ਨਹੀਂ, ਯਾ ਅੱਲਾ ਬੜੇ ਗੁਨਾਹਗਾਰ ਹਾਂ, ਬਗੈਰ ਜਵਾਬ ਤੇ ਹਿਸਾਬ ਤੇ ਜੰਨਤ ਦੇ ਛੜੀ। ਅੱਲਾ ਨਾ ਹਿਸਾਬ ਦੇਣ ਜੋਗੇ ਆ ਨਾ ਸੋਹਣੇ ਆ, ਤੇਰੀ ਅਦਾਲਤ ਚ ਜਵਾਬ ਹੀ ਦੇਣ ਅਸੀਂ ਕੁਝ ਵੀ ਨਹੀਂ ਕਰਨ ਜੋਗੇ। ਨਬੀ ਅਲੀ ਸਲਾਮ ਫਰਮਾਉਂਦੇ ਨੇ ਅੱਲਾ ਨੂੰ ਕਹੇਗਾ ਇਹਨੂੰ ਨੇਕੀ ਤੂੰ ਦਿੱਤੀ ਹੈ, ਉਹ ਕਹੇਗਾ ਜੀ ਅੱਲਾ ਜੀ ਮੈਂ ਨੇਕੀ ਦਿੱਤੀ ਹੈ। ਅੱਲਾ ਕਹਿਣਗੇ ਉਹ ਤੇਰੇ ਕੋਲ ਤੇ ਹੈ ਹੀ ਇੱਕ ਸੀ, ਕਹੇਗਾ ਯਾ ਅੱਲਾ ਮੇਰੇ ਕੋਲ ਇੱਕ ਹੀ ਸੀ ਲੇਕਿਨ ਮੈਨੂੰ ਪਤਾ ਇੱਕ ਨੇਕੀ ਨਾਲ ਤੇ ਮੈਂ ਨਹੀਂ ਨਾ ਜੰਨਤ ਜਾ ਸਕਦਾ ਤੇ ਮੈਂ ਇਹ ਤੇ ਨਾ ਜੰਨਤ ਤੋਂ ਮਹਰੂਮ ਰਵੇ ਇਹਨੂੰ ਦੇ ਛੜੀ ਹੈ। ਮੇਰੇ ਪਾਕ ਪੈਗੰਬਰ ਅਲੀ ਸਲਾਮ ਫਰਮਾਉਂਦੇ ਨੇ ਮਾਣ ਕਰ, ਇੱਧਰ ਮੇਰੀ ਦਾਵਤ, ਮਾਣ ਕਰ ਤੇ ਮਾਲਕ ਦੀ ਰਹਿਮਤ, ਮਾਣ ਕਰ ਤੇ ਰੱਬ ਦੇ ਫਜ਼ਲ ਤੇ। ਨਬੀ ਅਲੀ ਸਲਾਮ ਫਰਮਾਉਂਦੇ ਨੇ ਅੱਲਾ ਕਹਿਣਗੇ ਤੂੰ ਅੱਜ ਵੀ ਇਹਦੇ ਨਾਲ ਨੇਕੀ ਕਰਨਾ ਪਿਆ, ਇਹਦੇ ਨਾਲ ਪਿਆਰ ਕਰਨਾ ਪਿਆ, ਜਾ ਮੈਂ ਇਹਨੂੰ ਵੀ ਜੰਨਤ ਦਿੱਤੀ ਤੇ ਤੂੰ ਇਹਨੂੰ ਨੇਕੀ ਦੇ ਛੜੀਏ, ਮੈਂ ਤੈਨੂੰ ਵੀ ਜੰਨਤ ਦਾ ਹੱਕਦਾਰ ਕਰ ਛੜਿਆ। ਪਿਆਰਿਆ ਮਾਣ ਕਰਨਾ ਹੀ ਤੇ ਰੱਬ ਦੇ ਫਜ਼ਲ ਤੇ ਕਰਿਆ ਕਰ, ਮਾਣ ਕਰਨਾ ਹੀ ਤੇ ਰੱਬ ਦੀ ਰਹਿਮਤ ਤੇ ਕਰਿਆ ਕਰ, ਜਾਂ ਦੁਨੀਆਂ ਤੇ ਮਾਣ ਨਾ ਕਰਿਆ ਕਰ, ਭਾਈਆਂ ਤੇ ਮਾਣ ਕਰ। ਚਸ਼ਮੇ ਫਲਕ ਨੇ ਇੱਕ ਮੰਜ਼ਰ ਉਹ ਵੀ ਵੇਖਿਆ, ਸਕੇ ਭਾਈ ਨੇ ਤੇ ਸਕੇ ਭਾਈ ਨੂੰ ਕੰਧੇ ਤੇ ਚੁੱਕ ਲਿਆ। ਇਹ ਭਾਈਆਂ ਦੀ ਫੌਜ ਹੈ, ਇਹ ਤਾਕਤਵਰ ਬੜੇ ਨੇ, ਇਹ ਹੁਸਨੋ ਜਮਾਲ ਵਾਲੇ ਬੜੇ ਨੇ, ਇਹ ਕੱਦ ਕਾਠ ਵਾਲੇ ਬੜੇ ਨੇ, ਇਹ ਤਾਕਤਾਂ ਵਾਲੇ ਬੜੇ ਨੇ, ਇਹ ਪਿਆਰ ਕਰਨ ਵਾਲੇ ਬੜੇ ਨੇ। ਇਹਨਾਂ ਵੱਲ ਵੇਖ ਕੇ ਦੁਨੀਆ ਰਸ਼ਕ ਕਰਦੀ ਆਉਂਦੀ ਹੈ, ਨਬੀ ਯਾਕੂਬ ਦੀ ਔਲਾਦ ਬੜੀ ਜਵਾਨ ਹੈ। ਇਹਨਾਂ ਭਾਈਆਂ ਨੇ ਛੋਟੇ ਭਾਈ ਨੂੰ ਆਪਣੇ ਕੰਧਿਆਂ ਤੇ ਚੁੱਕ ਲਿਆ, ਮਾਣ ਨਾ ਕਰਿਆ ਕਰ ਆਪਣੇ ਭਾਈਆਂ ਤੇ, ਵੇਖ ਮੰਜ਼ਰ ਕੀ ਹੈ। ਭਾਈਆਂ ਨੇ ਚੁੱਕ ਲਿਆ ਤੇ ਬਾਪ ਦੇ ਸਾਹਮਣੇ ਲੈ ਕੇ ਤੁਰ ਪਏ ਨੇ। ਜਦੋਂ ਬਾਪ ਵੇਂਦਾ ਪੁੱਤਰਾਂ ਦੀ ਕੰਢ ਜਾਂਦੇ ਆ, ਯਾਰ ਕਿਹੜਾ ਮਾਂ ਬਾਪ ਏ, ਕਿਹੜੀ ਔਲਾਦ ਏ ਜਿਹੜੀ ਜਾ ਰਹੀ ਹੋਏ ਤੇ ਮਾਪੇ ਪਿੱਛੋਂ ਵੇਖ ਕੇ ਦੁਆ ਨਾ ਕਰਦੇ ਹੋਣ। ਮਾਪੇ ਤੇ ਹਮੇਸ਼ਾ ਦੁਆਵਾਂ ਹੀ ਕਰਦੇ ਨੇ, ਭਾਵੇਂ ਲਾਂਤੀ ਔਲਾਦ ਬਣ ਜਾਏ ਮਾਪਿਆਂ ਦੇ ਦਿਲ ਤੇ ਫਿਰ ਵੀ ਨਰਮ ਹੀ ਨੇ, ਭਾਵੇਂ ਔਲਾਦ ਜਨਾਬ ਮਾਂ ਬਾਪ ਨੂੰ ਸੂਲੀ ਦੇ ਫੰਦੇ ਤੇ ਖੜਿਆ ਕਰ ਛੜੇ, ਮਾਂ ਬਾਪ ਤੇ ਫਿਰ ਵੀ ਮਾਂ ਬਾਪ ਹੀ ਰਹਿੰਦਾ। ਯਾਕੂਬ ਅਲੈਹਿਸ ਸਲਾਮ ਨੇ ਪਿੱਛੋਂ ਵੇਖਿਆ ਮੇਰੇ ਬੱਚੇ ਨਾਲ ਮੇਰੇ ਔਲਾਦ ਬੜਾ ਪਿਆਰ ਕਰਦੀ ਹੈ, ਬੜੀ ਮੁਹੱਬਤ ਕੀਤੀ ਜਾ ਰਹੀ ਹੈ। ਜਦੋਂ ਅੱਖਾਂ ਤੇ ਨਬੀ ਦੀਆਂ ਅੱਖਾਂ ਤੋਂ ਦੂਰ ਹੋ ਗਈ ਹੈ ਔਲਾਦ, ਚੁੱਕਿਆ ਯੂਸਫ ਨੂੰ ਜ਼ਮੀਨ ਤੇ ਸੁੱਟ ਛੜਿਆ। ਅਜੇ ਪਿਆਰ ਕਰਦੇ ਸਨ, ਚੰਦ ਮਿੰਟਾਂ ਦੇ ਬਾਅਦ ਮਾਣ ਬਦਲ ਗਏ, ਮਾਣ ਦੇ ਤਰੀਕਾ ਕਾਰ ਹੀ ਤਬਦੀਲ ਹੋ ਗਏ। ਇਹ ਮਾਰੀ ਜਾ ਰਹੇ ਨੇ, ਇਹ ਮਾਰਦੇ ਨੇ ਪੈ, ਕੁੱਟਦੇ ਨੇ ਪੈ, ਕੋਈ ਥੱਪੜ ਮਾਰਦਾ, ਕੋਈ ਸੋਟੀਆਂ ਮਾਰਦਾ। ਤੇ ਜਲਦੀ ਨਾਲ ਇੱਕ ਬੋਲਿਆ, ਕਹਿਣ ਲੱਗਾ ਉਕਤਲੋ ਯੂਸਫ ਫਿਤਰਹੁ ਅਰਜ਼ਨ ਯਖਲੁ ਲਕੁਮ ਵਜਹੁ ਅਬੀਕੁਮ। ਕਹਿਣ ਲੱਗਾ ਇੰਜ ਕਰੋ, ਮੇਰੀ ਰਾਏ ਐਵੇ, ਇਹਨੂੰ ਕਤਲ ਕਰ ਦਿੱਤਾ ਜਾਏ। ਕੌਣ ਹੈ ਕਤਲ ਦਾ ਕਹਿਣ ਵਾਲਾ ਸਕਾ ਭਾਈ ਹੈ, ਕੌਣ ਹੈ ਕਤਲ ਦਾ ਮਸ਼ਵਰਾ ਦੇਣ ਵਾਲਾ, ਜਿਨ੍ਹਾਂ ਭਾਈਆਂ ਤੇ ਤੁਸੀਂ ਤੇ ਮੈਂ ਮਾਣ ਬੜਾ ਕਰਨੇ ਆ, ਕਾਜੋ ਭਾਈ ਕਹਿ ਰਿਹਾ ਇਹਨੂੰ ਕਤਲ ਕਰ ਦਿੱਤਾ ਜਾਏ। ਦੂਸਰੇ ਕਹਿਣ ਲੱਗੇ ਠੀਕ ਹੈ ਕਤਲ ਕੀਤਾ ਜਾਏਗਾ। ਤੇ ਇੱਕ ਕਰੀਬ ਤੋਂ
बोल के कहन लगा इनू कतल ना करो इनू चुक के किसे खूह अंदर सुट दिता जाए फी गयाबतिल जुब पुराने किसे खूह दे अंदर सुट दिता जाए इनू कतल ना कीता जाए कायनात वाले ओ क्यों मान कर दे फिरने आ दैवी ते भाई सन साडे भी भाई ने दैवी ते ताकतवर सन साडे भी ताकतवर ने इन्हां ने जनाब चुकिया यूसुफ अलैहि सलाम नूं खूह दे अंदर सुट छड़े आ ते काफले वालियां खूह चो कढे आ ते भाइयां नूं पता चलिया फिर आ गए ने आके कहन लगे साडा गुलाम दौड़े है कौन है गुलाम सका भाई है ये किन्नू गुलाम किया जा रहा है जिस जैसा हुसन मेरे अल्लाह ने किसे होर नूं अता नहीं फरमाया नबी अली सलातो सलाम ते सारी कायनात तो आला ने ते नबी अली सलाम फरमांदे ने मैं मेराज वाली रात यूसुफ नबी नूं वेखिया ते मैनूं इंज महसूस होया जिवें अल्लाह ने जिंदगी दुनिया दे अंदर ना जितना हुसन पैदा कीता है ओहदे दो हिस्से कीते ने एक हिस्सा सारी दुनिया नूं दित्ता है ते एक हिस्सा हुसन दा कल्ले यूसुफ नूं अता कीता है एडा सोहना यूसुफ प्यारा यूसुफ अलैहि सलाम करोड़ो दफा अलैहि सलाम इतना प्यारा है ਉਹਨਾਂ ਕਾਫਲੇ ਵਾਲਿਆ ਕੱਢਿਆ ਸਕੇ ਭਾਈ ਆਏ ਭਾਈਆਂ ਤੇ ਮਾਣ ਹੈ ਨਾ ਬੋਲੋ ਮਾਣ ਹੈ ਨਾ ਸਕੇ ਭਾਈ ਆਏ ਨੇ ਆ ਕੇ ਕਹਿਣ ਲੱਗੇ ਸਾਡਾ ਬਰਦਾ ਸਾਡਾ ਗੁਲਾਮ ਸਾਡਾ ਮੁਲਾਜ਼ਮ ਦੌੜਿਆ ਤੁਹਾਡੇ ਕੋਲੇ ਉਹਨਾਂ ਤਾਕਤਵਰ ਵੇਖੇ ਤੇ ਜਲਦੀ ਨਾਲ ਯੂਸੁਫ ਚੁੱਕ ਕੇ ਸਾਹਮਣੇ ਕਰ ਛੜਿਆ ਕਹਿਣ ਲੱਗਾ ਆਈਏ ਉਹਨਾਂ ਕਿਹਾ ਜੀ ਬਿਲਕੁਲ ਆਈਏ ਕਹਿਣ ਲੱਗੇ ਹੈ ਸਾਡਾ ਗੁਲਾਮ ਹੈ ਸਕਾ ਭਾਈ ਹੈ ਕਹਿਣ ਲੱਗੇ ਹੈ ਤੇ ਸਾਡਾ ਗੁਲਾਮ ਹੈ ਲੇਕਿਨ ਕਾਫਲੇ ਵਾਲੇ ਉਹਨੂੰ ਦੌੜ ਜਾਣ ਦੀ ਆਦਤ ਹੈ ਜੇ ਦੌੜ ਜਾਂਦਾ ਭੱਜ ਜਾਂਦਾ ਹੈ ਤੇ ਅਸੀਂ ਤੁਹਾਨੂੰ ਮਸ਼ਵਰਾ ਦਿੰਦੇ ਹਾਂ ਸਾਨੇ ਉਹ ਪੈਸੇ ਦੇ ਦਿਓ ਅਸੀਂ ਵੇਚਣਾ ਚਾਹੁੰਦੇ ਹਾਂ ਬਾਰਾਂ ਅਠਾਰਾਂ ਉੱਨੀਆਂ ਵੀਆਂ ਪਾਈਆਂ ਪੰਜੀਆਂ ਰੁਪਈਆਂ ਦੀ ਖਾਤਰ ਇੰਨੀਆਂ ਕੁ ਪੈਸਿਆਂ ਦੀ ਖਾਤਰ ਭਾਈ ਨੂੰ ਭਾਈਆਂ ਨੇ ਵੇਚ ਛੜੇ ਹੈ ਜਿਹੜੇ ਭਰਾਵਾਂ ਤੇ ਮਾਣ ਬੜਾ ਅੱਜ ਭਾਈਆਂ ਨੇ ਵੇਚੇ ਹੈ ਜਿਹੜੇ ਵੀਰਾਂ ਤੇ ਮਾਣ ਬੜਾ ਅੱਜ ਵੀਰਾਂ ਨੇ ਵੇਚੇ ਹੈ ਜਿਹੜੇ ਵੀਰਾਂ ਨਾਲ ਮੁਹੱਬਤ ਬੜੀ ਹੈ ਅੱਜ ਵੀਰਾਂ ਨੇ ਵੀਰ ਦੇ ਪੈਸੇ ਵੱਟ ਲੈ ਨੇ ਜਿਹਨਾਂ ਵੀਰਾਂ ਨਾਲ ਅਕੀਦਤ ਬੜੀ ਹੈ ਅੱਜ ਉਹਨਾਂ ਵੀਰਾਂ ਨੇ ਕੀਮਤ ਲਈ ਹੈ ਜਿਹਨਾਂ ਵੀਰਾਂ ਨਾਲ ਪਿਆਰ ਬੜਾ ਹੈ ਅੱਜ ਉਹਨਾਂ ਵੀਰਾਂ ਨੇ ਆਪਣੀਆਂ ਜੇਬਾਂ ਅੰਦਰ ਜਨਾਬ ਖੋਟੇ ਸਿੱਕੇ ਪਾ ਲੈ ਨੇ ਸਕੇ ਭਾਈ ਨੂੰ ਵੇਚ ਛੜੇ ਹੈ ਤੇ ਵੇਚ ਲੈਣ ਤੋਂ ਬਾਅਦ ਤੁਰ ਪੈ ਨੇ ਇਸ ਮੁਕਾਮ ਤੋਂ ਤੇ ਕਹਿਣ ਲੱਗੇ ਇੰਜ ਕਰਿਆ ਜੇ ਸਾਡਾ ਗੁਲਾਮ ਇਹ ਦੌੜ ਜਾਂਦਾ ਤੇ ਇਹਦਾ ਇਤਬਾਰ ਕੋਈ ਨਹੀਂ ਹਜੇ ਵੀ ਦੌੜ ਸਕਦਾ ਅਸੀਂ ਤੁਹਾਨੂੰ ਮਸ਼ਵਰਾ ਦਿੰਦੇ ਹਾਂ ਇਹਦੇ ਹੱਥ ਜ਼ਰਾ ਘੁੱਟ ਕੇ ਬੰਨ ਲਿਆ ਜੇ ਮਾਣ ਇਹਨਾਂ ਵੀਰਾਂ ਤੇ ਵੀਰਾਂ ਨੇ ਵੀਰ ਨੂੰ ਬਣਾ ਦਿੱਤਾ ਤੇ ਕਹਿਣ ਲੱਗੇ ਘੁੱਟ ਕੇ ਬੰਨ ਲਓ ਕਿਤੇ ਦੌੜ ਨਾ ਜਾਏ ਇਹਦੀਆਂ ਮੁਸ਼ਕਾਂ ਬੰਨ ਲਓ ਇਹਦੇ ਪੈਰਾਂ ਨੂੰ ਛਕੜ ਲਿਆ ਜਾਏ ਜ਼ੰਜੀਰਾਂ ਦੇ ਅੰਦਰ ਭਰਾਵਾਂ ਨੇ ਭਰਾਵਾਂ ਨੂੰ ਬਣਾ ਦਿੱਤਾ ਨਾ ਮਾਣ ਕਰਿਆ ਕਰ ਨਾ ਭਾਈਆਂ ਤੇ ਮੇਰੇ ਪਾਕ ਪੈਗੰਬਰ ਅਲੀ ਸਲਾਤੋ ਸਲਾਮ ਦੇ ਦਿਲ ਪਾਕ ਤੇ ਮੇਰੇ ਅੱਲਾ ਨੇ ਕੁਰਾਨ ਨਾਜ਼ਲ ਕੀਤਾ ਭਾਈਆਂ ਨੇ ਵੇਚਿਆ ਕਾਫਲੇ ਵਾਲੇ ਜਲਦੀ ਜਲਦੀ ਲੈ ਕੇ ਤੁਰੇ ਨੇ ਤੇ ਮਿਸਰ ਦੇ ਇਲਾਕੇ ਵੱਲ ਚਲੇ ਗਏ ਯਾਰ ਹੌਸਲਾ ਮੇਰੇ ਯੂਸੁਫ ਅਲੀ ਸਲਾਮ ਦਾ ਮਾਲਕ ਨੇ ਜੋ ਇੱਜ਼ਤ ਦੇਣੀ ਹੈ ਅਜ਼ਮਤ ਅਤਾ ਕਰਨੀ ਹੈ ਇਹਨਾਂ ਭਾਈਆਂ ਨੇ ਵੇਚ ਦਿੱਤਾ ਯੂਸੁਫ ਅਲੀ ਸਲਾਮ ਨੂੰ ਭਾਈਆਂ ਤੇ ਮਾਣ ਨਹੀਂ ਯੂਸੁਫ ਨੂੰ ਮਾਣ ਤੇ ਰੱਬ ਦੀ ਰਹਿਮਤ ਰੱਬ ਦੀ ਰਹਿਮਤ ਤੇ ਮਾਣ ਤੁਰ ਰਿਹਾ ਯੂਸੁਫ ਜਾ ਰਹੀ ਹੈ ਸਵਾਰੀ ਤੇ ਯੂਸੁਫ ਅਲੈਹਿ ਸਲਾਤੋ ਸਲਾਮ ਮੈਂ ਕਿਉਂ ਐਵੇਂ ਦੀ ਗੱਲ ਕਰਾਂ ਯਾਰ ਸਕੇ ਭਾਈ ਸਾਹਮਣੇ ਖੜੇ ਹੋਣ ਸਕੇ ਭਾਈ ਹੁਣ ਸਾਹਮਣੇ ਅੱਖਾਂ ਦੇ ਤੇ ਬੰਦੇ ਨੂੰ ਵੇਚਣ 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 ਯਾਰ ਕਿਵੇਂ ਦਾ ਮੁਆਸ਼ਰਾ ਹੈ ਕਿਵੇਂ ਦੇ ਦਿਲ ਨੇ ਔਰ ਕੈਸੇ ਪੱਥਰ ਤੋਂ ਵੀ ਜ਼ਿਆਦਾ ਸਖਤ ਦਿਲ ਯੂਸੁਫ ਅਲੈਹਿ ਸਲਾਮ ਦੇ ਭਾਈ ਕਾਫਲਾ ਜਾ ਰਿਹਾ ਹੈ ਪਿੱਛੋਂ ਖੜੇ ਵੇਂਦੇ ਨੇ ਯੂਸੁਫ ਮੁੜ ਮੁੜ ਕੇ ਵੇਂਦਾ ਭਾਈਆਂ ਵੱਲ ਜਿਨ੍ਹਾਂ ਭਾਈਆਂ ਤੇ ਮਾਣ ਅੱਜ ਵਿੰਦੇ ਮੁੜ ਮੁੜ ਕੇ ਤੇ ਮਾਣ ਟੁੱਟ ਗਏ ਨੇ ਭਾਈ ਪਿੱਛੇ ਖੜੇ ਵਿੰਦੇ ਨੇ ਬੈ ਯੂਸੁਫ ਰੋਂਦਾ ਵੀ ਏ ਤੇ ਚੁੱਪ ਵੀ ਕੀਤਾ ਜ਼ੁਬਾਨ ਚੋਂ ਕੁਝ ਵੀ ਅਦਾ
نہیں کر رہا جا رہا قافلہ بالآخر مصر اندر پہنچیا مسلمانوں عجیب انداز محبت کرن والیاں دے عجیب طریقہ کار نے پیار کرن والیاں دے دن گزرے 40 سال دا عرصہ گزریا چالی سال تو بعد اج بھائی دوبارہ آئے نے سامنے کھڑے نے تے بھائیاں تے مان نہیں مان تے رب دی رحمت تے رب دے فضل تے مان کریا کر 40 سالاں بعد اج بھائی سامنے کھڑے نے تے سیدنا یوسف علیہ السلام نے بھائیاں ول ویکھیا اج انہاں دیاں داڑیاں دے بال سفید نے اج انہاں دے سر دے بال وی سفید نے اج طاقتاں وی او نہیں اج مان وی او نہیں رہ گئے اج جوانیاں وی او نہیں رہ گئیاں تے سیدنا یوسف علیہ السلام دے سامنے کھڑے نے تے اپنی زبان چوں کہہ رہے نے یا ایوہ العزیز مسانا و اہلنا الضر و جئنا ببضاعۃ مزجاۃ فاوف لنا الکیل و تصدق علینا کہن لگے عزیز مصر اسی تینوں جان دے نہیں تو کون ہے انہاں نوں کی پتہ اے تے اوہی ہے جنوں اپنے ہتھاں نال ویچے ہے کہن لگے ساڈے تے رحم کر دے سانوں مال دے دے اناج دے دے تے و تصدق علینا ساڈے تے کوئی تھوڑا بہتا صدقہ بھی کر دے کائنات والے ہو جے یوسف علیہ السلام بھائیاں تے مان کر دے تے اج ہو سکدا سی رب نبوت وی عطا نہ کردا اج ہو سکدا سی رب بادشاہیاں وی عطا نہ کردا سیدنا یوسف علیہ الصلوۃ والسلام دی زندگی سانوں ایک سبق دے رہی ہے انہاں بھائیاں نال پیار کر لیکن مان نہ کریا کر انہاں بھائیاں نال محبت کر لیکن مان نہ کریا کر انہاں بھائیاں دیاں جتیاں صاف کریا کر لیکن مان نہ کریا کر انہاں بھائیاں دی دعوت کریا کر انہاں نال اکٹھے بیٹھ کے کھانے کھایا کر لیکن مان نہ کریا کر پیاریا مان بھائیاں تے نہیں مان کرنا تے اپنے رب دی رحمت تے فضل تے کریا کر اے جناب بھائی بھی انج کر جاندے نے کئی دفعہ ماں باپ بھی بندے دا ساتھ چھڑ جاندے نے کئی دفعہ اولاد ماپیاں دا تے اکثر ہی ساتھ چھڑ جاندی ہے نہ دولت تے مان کریا کر پیسے تے مان نہ کریا کر میرے پاک پیغمبر جناب محمد صلی اللہ علیہ وسلم دا ارشاد گرامی ہے صحیح مسلم اندر حدیث پاک ہے نبی علیہ الصلوۃ والسلام فرماندے نے ایک بندہ ہے جڑا زمین تے ٹرد ہے جنوں اپنی دولت تے مان بڑا ہے جنوں اپنے پیسیاں تے مان بڑا ہے جنوں اپنی جناب دنیا دی زیب و زینت تے مان بڑا ہے جنوں اپنی کوٹھیاں تے بنگلیاں تے مان بڑا ہے نبی علیہ السلام فرماندے نے زمین تے ٹرد ہے تے آکڑ آکڑ کے پیا ٹرد ہے کہندا ہے میرے کول پیسہ اینا ہے کئی پشتاں کئی نسلاں بہ کے کھاندیاں رہن تے میرے کول مال نہیں مک سکدا نبی علیہ السلام فرماندے نے ٹرد ہے پیا جنوں مال اولاد تے بڑا مان ہے نبی علیہ السلام فرماندے نے میرے اللہ نوں غصہ آ گیا اے نو کرنا تے اپنے رب دی رحمت تے مان چاہید ہے فضل تے مان کرنا چاہید ہے یہ دنیا دی جناب طاقت تے دنیا دے پیسے تے مان کر کے لگا پھر دے نبی علیہ السلام فرماندے نے اللہ نو غصہ آیا ہے میرے اللہ نے اے زمین نو حکم دیتا ہے تو جیڑی زمین تے اسی جبر کر دے ڈر دے نہیں جیڑی زمین تے غریباں دے حق مار دے ڈر دے نہیں جیڑی زمین تے اسی یتیماں دا مال کھان دے سنگ دے نہیں جیڑی زمین تے بھائی دے مکان پلاٹاں تے قبضے کر دے شرما نہیں کھاندے کر دے شرم محسوس نہیں کر دے نبی علیہ السلام فرماندے نے اللہ نے اے زمین نو حکم دیتا ہے اے زمین پھٹ جا اللہ دے حکم نال زمین پھٹ گئی ہے تے اے دولتاں تے مان کرن والا آکر کرکھن والا اے زمین دے اندر چلا گیا ہے میرے اللہ نے زمین نو حکم دیتا ہے زمین دوبارہ بند ہو جا او اس مسجد اندر بہن والے ہو میری دعوت تے غور کرے آجے رب سونے نے حکم دیتا ہے زمین بند ہو گئی ہے نبی پاک علیہ السلام فرماندے نے قیامت تک یہ بندہ زمین اندر کھوبدا جائے گا اینو کوئی اللہ دے عذاب تو بچا نہیں سکے گا
क्यों माण करना अपनिया दौलतां ते जे तू करोड़ां पत्ती अरबां खरबां पत्ती है बिस्मिल्ला मालिक ने माल दिता है ते अलहम्दुलिल्लाह भी किया कर मालिक ने दौलत दिती है ते अल्लाह अकबर भी किया कर जे मालिक ने पैसा दिता है ते सुभान अल्लाह भी किया कर मालिक दियां हमदां सनावां बयान करिया कर लेकिन सोहणिया माण ना करिया कर की माण है बंदे दी जिंदगी दा जिहड़ी जिंदगी ते माण करके लगा फिरना है तेनू पता नहीं इन्ना अजल अल्लाह इज़ा जा अला युअखर ये तेनू पता नहीं किस मुकाम से ऐ जिंदगी भी तेरी साथ छड़ जाएगी ऐ जड़े सांस लैंदा रहिना है जड़ा किसे ते जबर करन लगिया एक साह भी बर्दाश्त नहीं करदा ऐ साह भी तेरे नाल वफा नहीं करदे यार बंदे नाल एक कोई चीज वफा कर दी है जो वफा करन वाली चीज या अल्लाह दी रहमत है या सोने मालिक दा फजल है कोई चीज नहीं मान तरान वाली जिन्ना मापिया ते मान करके लगा फिरना है इन्ना भी ते सदा नहीं हो रहना ठीक है तहज्जुद टाइम तेरे हक अंदर दुआवां करदे ने यार तेरी दुनिया संवर जाएगी आखिरत संवर जाएगी लेकिन मापिया ते मान करके कभी गुनाह ना करिया कर मापिया मेरा जी बाप डीपीओ है मेरा बाप है वजीरे आला ते वजीरे आजम है ये कुछ भी नहीं हो ये ते अपने साधे भी इख्तियार नहीं जे रखदे अपने जिसम ते भी ताकत ते कुदरत नहीं जे रखदे कादे माल लेके लगा फिर मैं जी फला पीर दा मुरीद ते पीर साहब ते मैनू माण बड़ा है तो पीर साहब नू ते अपने वजूद ते भी माण कोई नहीं तू किधर लगा फिर तेनू कादे ते माण है डर आओ मैं दाब ते फिक्र पेश करा माण करना ही ते हाजा मिन फजल रब्बी अपनी जुबान चो क्या कर अल्लाह सारा तेरा ही फजल है मैनू तेरे फजल ते बड़ा यकीन है मैं तेरी रहमत ते बड़ा यकीन रखना नाल का मैनू किसी होर दे नाल कोई मान तराण वाली गल नहीं मैनू सारा कुछ ये ते तेरी रहमत दा सहारा है आओ जरा मेरी बात ते गौर करे आजे जे पैसा भी किसी काम दा नहीं जे अज मेरे हाथ अंदर है कल किसी होर हाथ अंदर है पर मैनू बात याद आई है सैयदना अब्दुल रहमान बिन औफ रज़ी अल्लाह तआला अन्हो ये मेरे पाक पैगंबर अली सलातो सलाम दा ओ जलील कदर सहाबी है सैयदना उमर बिन खत्ताब रज़ी अल्लाह तआला अन्हो दी दौरे खिलाफत दे अंदर मदीना पाक अंदर कैद साली पै गई है इधर मेरे वाल तवज्जो करे कैद साली पै गई है लोग तरसते ने रोटी खान नो लोग तरसते ने खजूर खान नो लोग तरसते ने जौ वेखण नो कैद पै गए है ते सैयदना अब्दुल रहमान बिन औफ रज़ी अल्लाह तआला अन्हो नू पता चलिया इन्हां ने जनाब थोड़ा जिहा माल चुकिया दौलत चुकी है इन्होंने पैसे चुके ने मुल्के शाम दे अंदर चले गए जाके उतो गल्ला खरीदे अनाज खरीदे गंदम खरीदी है उतो घी खरीदे उतो अशिया खरीदिया ने ते ओ जिहड़ा समान खरीदे है ओ समान नू चुकण वास्ते 700 उठ किराए ते लिया किन्ने उठ सारे नहीं बोले किन्ने उठ 700 ऊंट जिन्ना समान चुकना ते 700 ऊंट किराए ते लिया सैयदना अब्दुल रहमान बिन औफ रज़ी अल्लाह तआला अन्हो ने वो सारा समान इन्हां सवारियां ते ऊंटां ते लद दिता गया ते सारा माल लिआंदा गया मदीना पाक अंदर ते मदीना पाक अंदर मस्जिद नबवी दे सामने लिया के कहन लगे अमीरुल मोमिनीन उमर बिन खत्ताब रज़ी अल्लाह तआला अन्हो जी ऐ मैं थोड़ा जिहा माल लैके आया ये मैं के शाम चो खरीदे है ऐ जड़े उठ ने इवें किराए ते लैने ते इंज करो इत्थे समान सारे साथियां नूं को मिल के उतार लैण के ऐ सवारियां मैं वापस करनियां ने वापस भेजनियां ने समान उतारिया गया मस्जिद नबवी दे सामने ते सवारियां वापस भेज दित्तियां गईयां यार 700 ऊंटां ते किन्ना गल्ला आएगा किन्ना अनाज आएगा अब्दुल रहमान बिन औफ रज़ी अल्लाह तआला अन्हो फरमांदे ने ऐ सारे मदीने दे लोगां अंदर अमीरुल मोमिनीन उमर रज़ी अल्लाह तआला अन्हो जी ये सारा माल तकसीम कर दियो मैं अपने रब नू राजी करना चाहना मैं अपने रब दी रहमत ते मान
रखना, मैं अपने रब दे फजल ते मान करना। तो सारा माल मदीने दे गरीबा अमीरा सारे अंदर वंड देता गया है। इन्हे सैयदना अब्दुर्रहमान बिन औफ रजी अल्लाह तआला अन्हु दर इन्हां दी मैं एक मिसाल बयान करा। इन्हां नूं मान अपने रब दी रहमत, इन्हां नूं मान अपने रब दे फजल ते। तेरी तनख्वाह है ना 50-60-70 हज़ार, इहदे ते मान ना करिया कर। तेरा कारोबार 1 करोड़ रुपया दा, तेरी आमदनी है डेली दी लखां रुपया, तेरी आमदन आ रही है, ना मान करिया कर। सैयदना अब्दुर्रहमान बिन औफ रजी अल्लाह तआला अन्हु एक दिन बैतुल्ला दे दुआले चक्कर लगा रहे ने, तवाफ कर रहे ने, ते मेरे पाक पैगंबर अली सलातो सलाम दा जान इशार है 80-85 साल दे उमर या 75 साल दे करीब दी उमर है। यार कमर झुक गई है, तो गढ़ फतेह शाह दी मस्जिद रहमानिया च आने वाले हो, अज कमर झुकी है सैयदना अब्दुर्रहमान बिन औफ रजी अल्लाह तआला अन्हु दी, के इंज हाथ अंदर डगोरी फड़ी है, सोटी फड़ी है, ते बैतुल्ला दे चक्कर पै लगांदे ने, ते पिछे पिछे इन्हां दे एक मुहद्दस है वक्त दा, वो भी पिछे पिछे चक्कर लगा रहे है। शेरे पाकिस्तान सा मेरी दावत बड़ी प्यार वाली, मेरी बात बड़ी मुहब्बत वाली, मैं नबी पाक अली सलाम दे उस यार दा तज़करा करना चाहना, जेड़ा चलदा जमीन ते लेकिन जन्नती है, जेड़ा टुरदा जमीन ते लेकिन पक्का जन्नती है, जेड़ा टुरदा मक्के मदीने दियां गलियां अंदर लेकिन इहदे जन्नती होण अंदर राई दे दाणे बराबर भी शक कोई नहीं। जे बैतुल्ला दे चक्कर पिया लांदा है ते अपनी जुबान चो इक्को ही तराना है, इक्को ही आवाज है, इक्को ही सदा है, ते अपनी जुबान चो कहिंदे ने अल्लाहुम्मा कनी शोहा नफसी, अल्लाहुम्मा कनी शोहा नफसी। गांदे ने अल्लाह मैनू माल दी हवस कोलों बचा लै, अल्लाह मैनू माल दी मुहब्बत कोलों बचा लै, अल्लाह मैनू दौलत दी मुहब्बत कोलों बचा लै। बैतुल्ला दे 7 चक्कर तवाफ वाले, 7 चक्कर अंदर ही कोई दुआ करी जा रहे ने, अल्लाह मैनू माल दी मुहब्बत कोलों बचा लै, मेरे अल्लाह मैनू दौलत दी मुहब्बत कोलों बचा लै। ये जड़ा पिछे पिछे मुहद्दस तुरदा पिया, जदों सैयदना अब्दुर्रहमान बिन औफ रजी अल्लाह तआला अन्हु इन्हां दे 7 चक्कर पूरे होए ने, जड़ा पिछे मुहद्दस है ओहदे भी 7 चक्कर पूरे हो गए। उन्हें आके अंज गुट तो फड़ लिया, कहन लगा ओ बाबा तेनू दुआवां क्या नहीं आउंदियां, जो बबडेरी उम्र दे बजुर्गा तू 7 चक्कर ही कोई दुआ करदा रहा, तो अपने बच्चियां लई दुआ कर लैंदा, तो अपने गुनाहां दी मुआफी मंग लैंदा, मुसलमाना वास्ते दुआ कर लैंदा, रब दे दीन दे गलबे वास्ते दुआ कर लैंदा, तो 7 चक्कर इक्को ही दुआ करदा रहे हैं। अल्लाह माल दी मुहब्बत कोलों बचा लै। ते ए जिहड़ा बाबा इन मुहद्दस नूं नहीं पता कि जिहदा मैं हाथ फड़िया है ये कौन है, इहदा नाम की है। सैयदना अब्दुर्रहमान बिन औफ ने उहदी गल सुनी है, ते जल्दी ना अपना हाथ छड़ा के ते उहदे हाथ नूं फड़ लिया। इधर मेरे वल तवज्जो करिया जे, उह 50 रुपया दी खातर अपने अब्बू नूं गालां देण वाले हो, 50-100 रुपये दी खातर अपनी मां नूं झिड़का मारन वाले हो, 50-100 रुपये दी खातर अपनी मस्जिद दे इमाम खतीब ते गल पै जाण वाले हो, 50 रुपया दी खातर यतीम बच्चे नूं बरसले बाजार कुटन मारन वाले हो। मेरी दावत ते गौर करिया जे। सैयदना अब्दुर्रहमान बिन औफ ने दा बाजू पकड़ लिया, कहन लगा अल्लाह दे बंदे मैं ते नबी पाक अली इस्लाम दी हदीस सुनी है, नबी पाक अली इस्लाम ने फरमाया सी मेरी उम्मत दे जेड़े मर्द हजरात ने, औरतां नहीं मर्द हजरात ने, और मैं फिर किसे वेले बयान करांगा नबी पाक अली इस्लाम दी उम्मत दे मर्दां दा फितना, जिहदे तो नबी अली इस्लाम ने पनाह मंगी है, ते औरतां दा केड़ा फितना है जिहदे तो नबी अली सलातो सलाम ने पनाह मंगी है। सैयदना अब्दुर्रहमान ने दा हाथ पड़िया रजी अल्लाह तआला अन्हु, कहन लगे तू जानता नहीं मैं ते नबी पाक दी हदीस पढ़ी है। आप अली सलातो सलाम ने फरमाया मैं सुनया नबी पाक दी पाक जुबान चो मेरी उम्मत दे मर्दां दा सब तो बड़ा फितना माल दी मुहब्बत होएगा। लगते हो बड़े वड्डे आलिम हो फकीर हो। सैयदना अब्दुर्रहमान बिन औफ ने दे चेहरे वल नजरां उठाइयां, कहन लगे अल्लाह दे बंदे मैनू जानता नहीं। कहिंदा जनाब मैं नहीं जानता।
ਕਹਿਣ ਲੱਗੇ ਮੇਰਾ ਨਾਮ ਹੈ ਅਬਦੁਲ ਰਹਿਮਾਨ ਬਿਨ ਆਫ। ਜਦੋਂ ਨਾਮ ਸੁਣਿਆ ਨਾ ਰਜ਼ੀ ਅੱਲਾਹ ਤਾਲਾ, ਨਾਮ ਸੁਣਿਆ ਨਾ ਅੱਖਾਂ ਝੁੱਕ ਗਈਆਂ, ਅੱਖਾਂ ਚਾਸੂ ਆ ਗਏ। ਕਹਿਣ ਲੱਗੇ ਹਜ਼ਰਤ, ਮੈਂ 7 ਚੱਕਰ ਆਪਣੇ ਰੱਬ ਕੋਲੋਂ ਬੜੀਆਂ ਦੁਆਵਾਂ ਕੀਤੀਆਂ ਨੇ, ਲੇਕਿਨ ਕਾਸ਼ ਮੈਨੂੰ ਪਹਿਲੇ ਚੱਕਰ ਦੇ ਚੰਦ ਕਦਮਾਂ 'ਚ ਪਤਾ ਚੱਲ ਜਾਂਦਾ ਕਿ ਤੁਸੀਂ ਅਬਦੁਲ ਰਹਿਮਾਨ ਬਿਨ ਆਫ ਜੇ, ਜਿਨ੍ਹਾਂ ਨੂੰ ਨਬੀ ਅਲੀ ਸਲਾਤ ਉਸ ਸਲਾਮ ਦੀ ਹਦੀਸ ਪਾਕ ਨਾਲ ਪਿਆਰ ਇੰਨਾ, ਰੱਬ ਦੀ ਰਹਿਮਤ ਤੇ ਮਾਣ ਇੰਨਾ, ਮੈਂ 7 ਚੱਕਰ ਤੁਹਾਡੇ ਪਿੱਛੇ ਕੁਝ ਵੀ ਦੁਆ ਨਾ ਕਰਦਾ ਜੋ ਤੁਸੀਂ ਕਰਦੇ ਜਾਂਦੇ ਸੋ, ਮੈਂ ਦੁਆ ਪੜਦਾ ਜਾਂਦਾ ਤਾਂ ਕਿ ਅੱਲਾ ਮੈਨੂੰ ਫਿਤਨੇ ਕੋਲੋਂ ਬਚਾ ਲੈਂਦਾ। ਇਸ ਵਾਸਤੇ ਮੇਰੀ ਦਾਤ ਤੇ ਫਿਕਰ ਇਹ ਵੇ ਯਾਰ, ਨਾ ਮਾਣ ਕਰਿਆ ਕਰ ਪੈਸੇ ਤੇ, ਅਬਦੁਲ ਰਹਿਮਾਨ ਬਿਨ ਆਫ ਇਤਨੇ ਮਾਲਦਾਰ, ਲੇਕਿਨ ਮਾਲ ਦੀ ਮੁਹੱਬਤ ਤੇ ਮਾਣ, ਉਹ ਬੋਲੋ ਸਾਰੇ ਮਾਲ ਤੇ ਮਾਣ, ਮਾਣ ਸਾਰੇ ਮੁਆਮਲਾਤ ਨੇ ਯਾ ਰੱਬ ਦੀ ਰਹਿਮਤ ਤੇ, ਯਾ ਰੱਬ ਦੇ ਫਜ਼ਲ ਤੇ। ਆਓ ਮੇਰੀ ਦਾਵਤ ਹੈ, ਮੇਰਾ ਪੈਗਾਮ ਹੈ, ਲਮਹਾ ਫਿਕਰੀਆ ਇਹ ਹੈ, ਦੁਨੀਆ ਦੀ ਕਿਸੇ ਚੀਜ਼ ਤੇ ਮਾਣ ਨਹੀਂ। ਠੀਕ ਹੈ, ਰਿਸ਼ਤਿਆਂ ਦਾ ਅਦਬ ਕਰਨਾ ਚਾਹੀਦਾ, ਆਪਣੇ ਯਾਰਾਂ ਬੇਲੀਆਂ ਨਾਲ, ਭੈਣਾਂ ਭਾਈਆਂ ਨਾਲ ਬੜਾ ਅੱਛਾ ਸਲੂਕ ਕਰਨਾ ਚਾਹੀਦਾ, ਇਹਨਾਂ ਨਾਲ ਜ਼ਿੰਦਗੀ ਦੇ ਤਮਾਮ ਤਰ ਮੁਆਮਲਾਤ ਬੜੇ ਅੱਛੇ ਬਸਰ ਕਰਨੇ ਚਾਹੀਦੇ ਨੇ। ਲੇਕਿਨ ਯਾਦ ਰੱਖੋ, ਜਦੋਂ ਵੀ ਕਿਤੇ ਤਨਹਾਈ, ਯਕਤਾਈ, ਸ਼ਹਿਨਸ਼ਾਹੀ, ਬਾਦਸ਼ਾਹੀ ਅੰਦਰ, ਕੁਰਾਨੇ ਪਾਕ ਦਾ ਫੈਸਲਾ ਸੱਚਾ, ਅਮਮੈ ਯੁਜੀਬੁਲ ਮੁਸਤਰਰਾ ਇਦਾ ਦਾ ਵਯਖਸ਼ਿਫੁ ਸੂ ਵਯਜਾਲੁਕੁਮ ਖੁਲਫਾ ਅਲ ਅਰਦ ਆ ਇਲਾਹੁਮ ਮਾ ਅੱਲਾ। ਯਾਰ ਜਦੋਂ ਬੰਦਾ ਮਜਬੂਰ ਹੋ ਜਾਏ, ਜੇ ਕਿਸੇ ਬਿਮਾਰ ਦੇ ਕੋਲ ਜਾਏ ਨਾ ਬਿਮਾਰ ਪੁਰਸ਼ੀ ਕਰਨ ਵਾਸਤੇ, ਉਹਦੇ ਨਾਲ ਪਿਆਰ ਨਾਲ ਬੈਠ ਕੇ ਕਹੀਂ, ਹਜ਼ਰਤ ਜਦੋਂ ਸਾਰੀ ਦੁਨੀਆ ਸੌਂ ਜਾਂਦੀ ਏ, ਤੁਹਾਡੀ ਬਿਮਾਰੀ ਟਾਈਮ ਤੁਹਾਡੀ ਕੌਣ ਗੱਲ ਸੁਣਦਾ? ਕਹੇਗਾ ਹਜ਼ਰਤ ਸਾਰੀ ਦੁਨੀਆ ਮੈਨੂੰ ਛੱਡ ਜਾਂਦੀ ਏ, ਨਹੀਂ ਛੱਡਦੀ ਤੇ ਰੱਬ ਦੀ ਰਹਿਮਤ ਨਹੀਂ ਛੱਡਦੀ, ਨਹੀਂ ਛੱਡਦਾ ਤੇ ਰੱਬ ਦਾ ਫਜ਼ਲ ਨਹੀਂ ਛੱਡਦਾ, ਸਾਰੀ ਦੁਨੀਆ ਮੇਰੇ ਤੋਂ ਜਦੋਂ ਮੁੱਖ ਮੋੜ ਲੈਂਦੀ ਏ, ਕੋਈ ਇੱਕ ਦਿਨ ਜਾਗੇਗਾ, ਦੋ ਦਿਨ ਜਾਗੇਗਾ, ਤਿੰਨ ਰਾਤਾਂ ਜਾਗੇਗਾ, ਬਿਲ ਆਖਿਰ ਇਹਨੇ ਸੌਣਾ ਹੀ ਸੌਣਾ ਹੈ। ਮਾਣ ਕਰ ਉਸ ਜ਼ਾਤ ਤੇ, ਔਰ ਤਵੱਕਲ ਤੋ ਅਲਲ ਹਈ ਲਜ਼ੀ ਲਾ ਯਮੂਤ, ਭਰੋਸਾ ਰੱਖ ਉਸ ਰੱਬ ਤੇ ਜਿਸ ਰੱਬ ਨੂੰ ਨਾ ਊਂਗ ਆਉਂਦੀ ਏ, ਨਾ ਨੀਂਦ ਆਉਂਦੀ ਏ, ਨਾ ਮੌਤ ਆਏਗੀ, ਹਮੇਸ਼ਾ ਤੋਂ ਜ਼ਿੰਦਾ, ਹਮੇਸ਼ਾ ਜ਼ਿੰਦਾ ਰਹੇਗਾ। ਰੱਬ ਦੀ ਜ਼ਾਤ ਤੇ ਮਾਣ ਕਰਿਆ ਕਰ, ਕਿਸੇ ਤੇ ਮਾਣ ਨਹੀਂ, ਅਦਬ ਕਰ ਸਾਰਿਆਂ ਦਾ, ਇਹਤਰਾਮ ਕਰ ਸਾਰਿਆਂ ਦਾ, ਪਿਆਰ ਰੱਖ ਸਾਰਿਆਂ ਨਾਲ, ਮੁਹੱਬਤ ਕਰ ਸਾਰਿਆਂ ਨਾਲ। ਲੇਕਿਨ ਜ਼ਰਾ ਬੋਲ ਕੇ ਜਵਾਬ ਦੇ ਆ ਜੇ, ਮਾਣ ਕਰਨਾ ਤੇ ਕਿਹਦੇ ਤੇ? ਸਾਰੇ ਨਹੀਂ ਬੋਲੇ ਮਾਣ ਕਰਨਾ ਤੇ ਕਿਹਦੇ ਤੇ? ਅੱਲਾ ਅਮਲ ਦੀ ਤੌਫੀਕ ਅਤਾ ਫਰਮਾਏ। ਆਖਿਰ ਦਾਵਾ ਅਲਹਮਦੁਲਿਲਾਹ ਰੱਬਿਲ ਆਲਮੀਨ।